जस टीवी देख रहे हो तुसी, मैं केपी सिंह तुहाडा स्वागत करता हां। 34 साल पहला वो कतलेआम होया सी जिहड़ा सिख कौम है जिहड़ी कदे नहीं भुल सकती। उस कतलेआम ते सियासत 34 साल बाद भी जारी है। लोक सभा चोणां दे आखिरी दो गेड़ बाकी है कि है, जिस विच दिल्ली, हरियाणा, पंजाब महत्वपूर्ण सूबे है जिहड़े, केंद्र शासित प्रदेश चंडीगढ़ भी शामिल हैगा, केंद्र शासित प्रदेश दिल्ली भी हैगा। ते उहनां दीआं चोणां तों पहलां एक बार फिर 84 ते सियासत हो रही है। ते 84 ते सियासत तां होई है क्योंकि बयान फुलका साहब दा आया सीगा, भारतीय जनता पार्टी टिप्पणी आई सी, ते उस तों बाद सैम पत्रोदा दा बयान आया। ते इसे करके ये सवाल उठने शुरू हो गए कि 84 ते गंभीर कौन हैगा, संजीदा कौन हैगा। असी इको सवाल पूछांगे, चोणां च मुड़ 84 क्यों? 84 में हुआ तो हुआ, कतलेआम ते सियासत हो रही है। असी जिहड़ी बहस करनी हैगी तुहानूं दस्सदी है कि किहड़े पॉइंट्स से करनी हैगी। लोक सभा चोणां दे आखिरी दो गेड़ तों पहलां 84 कतलेआम ते सियासत भक चुकी है। कांग्रेसी आगू सैम पत्रोदा दे बयान ते दिल्ली तों पंजाब तक सियासी घमसान छिड़किया। सैम दे बयान ते विरोधी धिरां सने पीड़ितां ने विरोध जताया, रोस मुजहरे भी कीते। दिल्ली विच रोस मुजहरे होए, अमृतसर विच भी होया, लुधियाणा विच भी होया, होर कई थावां ते रोस मुजहरे होए। सीनियर वकील फुलका दे इल्जामां तों बाद सैम पत्रोदा दा बयान आया सीगा। विवाद तों बाद पत्रोदा दी सफाई आई है। भाजपा मेरे तिंन शब्दां नूं तोड़ मरोड़ रही है, यानी कि ट्विस्ट कर रही है, ये सैम पत्रोदा कह रहे हैं। सैम पत्रोदा राहुल गांधी दे गुरु ने, पापा नाल कांग्रेस दा कड़ा भर चुकया, ये प्रधानमंत्री मोदी ने निशाना साधिया। भाजपा सने श्रोमणी अकाली दल अते दिल्ली कमेटी ने भी गांधी परिवार को घेरिया। राजीव गांधी ने 1984 नाल जोड़न ते कैप्टन ने पीएम नूं गोधरा याद करा दिता। ये बयान क्यों आए, पहले इन्हां दा सीक्वेंस समझ लिए। दिस इज डायरेक्टली द प्राइम मिनिस्टर ऑफिस हु वाज मैनेजिंग इट, कंट्रोलिंग इट। अनफॉर्चुनेटली ड्यू टू द शेयर पावर एंड ऑफ द गवर्नमेंट एंड देयर इन्फ्लुएंस, दे हैव सप्रेस्ड ऑल दिस एविडेंस। But there is enough material to show it was directly Rajiv Gandhi's office which was giving the instruction to kill the Sikhs. Sir, Achyut Khulka, especially BJP's official case, is saying that instructions for riots, 84 riots, were coming from PMO. I don't think so. This is also another lie. बोल दिया ना, आप तो झूठ बोलते रहते हैं रोज यार। आज हमारे पे झूठ बोला, कल आप पे झूठ बोला, और आप लोग झूठ प्रमोट करते रहते हैं। अब क्या है 84 का? बात तो करिए, आपने क्या किया 5 साल में, उसकी बात करिए। 84 में हुआ तो हुआ, आपने क्या किया? यू वेर वोटेड टू क्रिएट जॉब्स, यू डिडंट क्रिएट एनी जॉब्स। यू वेर वोटेड टू क्रिएट 200 स्मार्ट सिटीज, आपने वो भी नहीं किया, तो आपने क्या किया? आपने कुछ नहीं किया, इसे आप यहां लगाते हैं, वहां लगाते हैं गप। ओके, स्टॉप इट। ये कांग्रेस की मानसिकता का प्रतिबिंब है। कांग्रेस ने सालों तक यही किया है, कांग्रेस का यही व्यू पहले से था। इसलिए राजीव गांधी ने कहा था कि एक बड़ा पेड़ गिरता है तो जमीन में हिलती है। उसके बाद इतने साल हो गए, आयोग बनते गए, कमीशन बनते गए, एक भी व्यक्ति पर सजा नहीं हुई। इतना ही नहीं, कमलनाथ को उन्होंने पंजाब का प्रभारी बना दिया था। जब पंजाब में विरोध हुआ सिख दंगों को बात को लेकर के, तो उसको हटाया और आज उसको मुख्यमंत्री बना दिया। तो इसको किसी एक व्यक्ति के विचार मत मानिए, ये पूरे कांग्रेस की सोच का प्रतिबिंब है। सवाल को पूछांगे, बड़ा सवाल इस बहस से पूछा जाएगा, 34 साल में 1984 नस्लकुशी के दोषियों सज़ा दवाउण विच कौन सियासत नाकाम रही है? सियासत सारे करते हैं, सज़ा कौन दवाएगा? सवाल यह है, पीड़ित सवाल पूछ रहे हैं बार बार। पैनल साडा मौजूद हैगा, उन्होंने तुहाडा तारफ करा रहे हैं। प्रोफेसर मनजीत सिंह पोलिटिकल एनालिस्ट के तौर पर साडा मौजूद रहेंगे। प्रोफेसर मनजीत सिंह, तुहाडा बहुत स्वागत है। केवल ढिंगरा कांग्रेस की बुला रहे हैं, ढिंगरा साहब तुहाडा बहुत स्वागत है। डॉक्टर मेजर ए पी सनवारिया साहब भारतीय जनता पार्टी बुला रहे हैं, सनवारी साहब तुहाडा बहुत स्वागत है। तो बूटा सिंह बैराकी पंजाब एकता पार्टी बुला रहे हैं, बूटा सिंह बैराकी तुहाडा बहुत स्वागत है। कांग्रेस के भारतीय जनता पार्टी के पंजाब बुलारिया ने इस डिबेट में आने से मना कर दिया, तो इस करके हरियाणा कांग्रेस तो केवल ढिंगरा हरान सद्या गया, तो चंडीगढ़ तो डॉक्टर मेजर ए पी सनवारिया हरान बुलाया गया भारतीय जनता पार्टी के बुलाए वजो। सब तो पहला सवाल ढिंगरा साहब तुम करना चाहूँगा, ढिंगरा साहब कांग्रेस लिए डिबेट हमेशा औखी रही है 84 के मुद्दे पर, क्योंकि 84 के मुद्दे पर इल्जाम सारी कांग्रेस से है। सवाल है केवल ढिंगरा साहब, चोणों वेले बैठे बिठाए उन्होंने मुद्दा क्यों दिता, तुम यह जी टिप्पणी क्यों की? नहीं देखो, सीधी गल ये है भी जिहड़ी वह गल कर रहे हैं वो ये नहीं कह रहे कि भी 84 के मुद्दों के उत्ते कोई गल की। उन्होंने तो एक सिर्फ आ शब्द बोलिया कि अज के मुद्दे की गल तो लियाओ, तुम उस मुद्दे पर गल क्यों कर रहे हो?
अज दे मुद्दा इलैक्शन है, इलैक्शन दे उत्ते तुसी गल करो, 2019 दा इलैक्शन चल रहा है, इलैक्शन दी गल दे उत्ते विकास दे मुद्दे करो, दूजियां गल्लां करो। अज पंजाब दा इलैक्शन आ गया तां तुसी ओह मुद्दा चक्को। तुहाडे लीडर नूं हिंदी बोलनी नहीं आ रही सी जां संजीदगी इन्नी कह गई कि 84 ते बोलना की हैगा? देखो अगर इस नूं तोड़ मरोड़ के अगर बयान नूं पेश कीता जावे तो फिर दूजी गल ये भी आ जाती है भी 2002 दे दंगियां दे विच गुजरात सरकार दे जिहड़े उत्थे जिहड़े लोग सीगे उन्हां नूं न्याय अज तक क्यों नहीं मिलिया? तो सवाल तो यह भी नाल हुंदा जे तुसीं इह गल कहिंदे हो कि 84 वाला मामले नूं अज असीं 2019 दे विच इलैक्शन दे विच चकना है तो फिर यह भी मुद्दा आंदा कि 2002 दे विच गोधरा दे विच जिहड़े मोदी जी और अमित शाह दे उत्ते इन्ने इल्जाम लगे सीगे और गोधरा कांड हुआ वह बंदियां नूं न्याय क्यों नहीं मिलिया जिहड़े उत्थे इन्ने इन्ने सारे नंगे जलियां और इन्ने हमाम च सारे नंगे? तिंगरा साहब, सनवारिया साहब, तुसीं सैम पत्रोदा दे बयान नूं ट्विस्ट करदे पे। ਇਹ ਸੈਮ ਪਤਰੋਦਾ ਦੇਖੋ ਜੀ ਅੱਗੋਂ ਤੁਹਾਡੇ ਤੇ ਸਵਾਲ ਆਇਆ, ਸੈਮ ਪਤਰੋਦਾ ਵੀ ਆਖੇਪ ਲਾ ਰਹੇ ਨੇ ਕਿ ਮੈਂ ਤੋੜ ਮਟੋੜ ਰਿਹਾ ਔਰ ਮੇਰੇ ਪ੍ਰਵਕਤਾ ਕਾਂਗਰਸ ਦੇ ਵੀ ਇੱਥੇ, ਪਰ ਤੁਸੀਂ ਹੁਣੇ ਚੰਦ ਮਿੰਟ ਪਹਿਲੇ ਸੈਮ ਪਤਰੋਦਾ ਦਾ ਬਿਆਨ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਸੁਣਾਇਆ ਸੀ, ਕੋਈ ਤਰੋੜ ਮਰੋੜ ਦੀ ਗੱਲ ਨਹੀਂ ਸੀ। ਇਹ KPG ਕਾਂਗਰਸ ਦੀ ਮਾਨਸਿਕਤਾ ਹੈ, ਅਹੰਕਾਰ ਦੀ ਮਾਨਸਿਕਤਾ ਵੀ ਤਾਂ ਹੈ। कहा गया सी बड़ा पेड़ गिरदा है ता धरती हिलदी है। सुनारे साहब, जे इन्हां दी मानसिकता हैगी मानसिकता सुधार लो, तुसीं हुण तक 84 नूं दंगे कहिंदे हो? नहीं, प्रधानमंत्री साहब का बयान भी यही है, 84 नूं दंगे कहने, तुसीं दंगे मानते हो 84 नूं? बिल्कुल नहीं, तुहाडे भाईवाल अकाली दल उस नूं नसलकुशी कहिंदा, कतलेआम कहिंदा, तुसीं दंगे कहने हो? तुसीं इह गल हजे तक आपदे लीडरां नूं क्यों नहीं समझा सके? जे तुसीं आपदी मानसिकता बदलनी है तां इस तरीके बदलो ना। फिर मैं देखी उस मानसिकता मैं बिल्कुल कहना चाहता, दंगे नहीं है, दंगे होंदे दो पार्टियां दी आपस विच, हो इह तां बिल्कुल जीरो साइड था उहदे विच। और ये पार्लियामेंट में साडे राजनाथ होम मिनिस्टर ने इहदे विच डिबेट भी की। मैं हुण गल कर रहा सी कि जिहड़ी 1984 34 साल में कुछ नहीं बदलिया, हुण की कहिंदे हैं पेट्रोडा साहब? और हुण पेट्रोडा, अज मैंने किसी डिबेट करी सी, पेट्रोडा साडी पार्टी दा आदमी नहीं है। ये पेट्रोडा जी सुरगीय राजीव गांधी जी दे खासम खास और गांधी परिवार दे खासम खास और अब जिहड़े इहनां दे नैशनल प्रेजिडेंट ने, उन्हां दे गुरु ने, उन्होंने क्या हुआ तो हुआ, वह भाई लाखों हजारों सिखा दा कतलेआम तो जो होया दिल्ली ते होया, और खाली दिल्ली क्यों होया, हरियाणा होया, मध्य प्रदेश हुआ, राजस्थान हुआ, गिनती भी नहीं कर सकते, तो किन्नी विधवा होगी उन्होंने वास्ते, होया तो होया। तो ये जिहड़ी मानसिकता है वो आज ओ, कल जिहड़ी शामी जिहड़ी पत्रकार साहब ने बयान दिता, वो जिहड़े जखम जो भरन वाले जखम नहीं सी 34 दे उन्होंने नमक छिड़ गया। ठीक है बरागी साहब, ये फूलका साहब की जिहड़ी टिप्पणी आई है, फूलका साहब की टिप्पणी तो बाद सैम पत्रोदा का बयान आता, उस तो बाद प्रधानमंत्री मोदी होर सारी टिप्पणी करते हैं, फूलका साहब के इस बयान को चोणों नाल जोड़ के देखा जा सकता कि नहीं देखा जा सकता? बड़े समय नहीं, क्योंकि वो पुराने तुहाडे साथी रहे, इसलिए मैं तुहानूं बिल्कुल बिल्कुल साढ़े पुराने साथी रहे आ, प्रोफेशन दे विच भी बड़े साडे सीनियर ने, ते बड़ी शिद्दत दे नाल ओह 1984 वाला केस लड़ रहे आ इंसाफ दे लई। देखो उन्हां नूं इलैक्शन दे नाल जोड़ के नहीं देखा जाना चाहिए क्योंकि वह अज पॉलिटिक्स विच एक्टिव नहीं, पर जिहड़ा पिछले कुछ चंद दिनों दे विच होया वह सारा कुछ देखते हुए उन्हां दी स्टेटमेंट आई है, जिस तरह सज्जन कुमार दे आई थिंक भरा नूं कांग्रेस पार्टी वालों टिकट दे दित्ती जाणी, जिहड़ा मोइन दोषी मन्निया जा चुकिया वा, ते हले तक जखम अले कह देना तो आसान आ, जिहड़ा एक कॉन्स्टीट्यूशनल फ्रेमवर्क दे विच सानू सिख कम्यूनिटी नू एक जस्टिस मिलना सीगा, ओ चाहे BJP गवर्नमेंट होवे, अडवाणी अपने वाजपाई साहब दे टाइम भी कमीशन बैठे उन्होंने रिपोर्टां दित्तियां उदों भी इंसाफ नहीं मिलिया, ते चाहे अज दी कांग्रेस सरकार होवे चाहे उदों दी होवे इंसाफ नहीं मिलिया। जे अज मैं 1984 की गल करदा, मैं इंसाफ की गल करदा, साडी सिख कौम अज भी इंसाफ तो विहोणी आ 34 साल बीत जाने के बाद। बुट्टा साहब बरागी, ये ठीक है तुहाडी गल, इंसाफ नहीं मिलता पिया है, सवाल यह है जो चोणां वेले तुहानूं 84 याद आउंदा जे सैम पत्रोदा नहीं, सुन लो बुट्टा साहब बरागी सवाल सुन लो, मैं इन्हां रवायती पार्टियां का जिक्र करता पाया बुट्टा साहब बरागी, जो ये पार्टियां मुद्दा चकदियां हैगियां तो आपदे वल झाती क्यों नहीं मारदियां भी असीं की कीता हुण तिकर?
इंसाफ क्यों नहीं दवाया इन्हों मैं ता ही तो कहना इन्हों सिर्फ तो सिर्फ एक मुद्दा वा एक इशू आ इन्हों के लिए ये उस दे धरातल से नहीं जुड़े हुए ये इंसाफ नहीं इंसाफ की गल नहीं करते क्योंकि जस्टिस जो डिलीवर करने वाले तो यही पार्टियां सी किहड़े मूँह ना कहण भी 34 साल बीत जाने तो बाद असी वो इशू नूं एड्रैस नहीं कर पाए ये चाहते हैं भी मामला लटकया रहना चाहिए ये तो हुण यही बैटरली दस सकते हैं पर जिथे जस्टिस की गल आ जाती है मैं लगता किसी नूं भी संकोच नहीं होना चाहिए जस्टिस प्रोवाइड करने विच जिहड़ियां रवायती पार्टियां फेल हुई वा कंप्लीटली फेल मैं आ रहा प्रसमजीत सिंह तुहाडे कोल ब्रेक तो बाद आऊंगा मैं ब्रेक तो बाद वापस आवांगे सवाल यह होगा कि असल मुद्दे तो भज्जण लई 84 का सहारा तो नहीं लिया जा रहा है सवाल भी बड़ा महत्वपूर्ण हैगा क्योंकि सहम पत्रोदा जिहड़ा गल कह रहा है पर सवाल हैगा कांग्रेस ने इन्हों बयान तो आपदे आप नूं वख करन विच देर क्यों लाती सवाल उस कांग्रेस से भी हैगा कि ये पोलराइजेशन वाली पॉलिसी तो नहीं है कि वड्डियां पार्टियां दी ये भी सवाल पूछा जाएगा ब्रेक तो बाद वापस आके पूछा कि दिल्ली ते पंजाब च चोणा होनी है हजे आखिरी गेड़ विच 12 ते 19 मई चोणा होनी है उस तो पहले इहो जे बयान दा मतलब है कि है ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ 34 ਸਾਲ ਵਿੱਚ 1984 ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਿੱਚ ਕਿਹੜੀ ਸਿਆਸਤ ਨਾਕਾਮ ਰਹੀ ਹੈ ਪ੍ਰਸਮਜੀਤ ਸਿੰਘ ਤੁਸੀਂ ਪੋਲੀਟਿਕਸ ਨੂੰ ਬੜੀ ਬਿਹਤਰ ਤਰੀਕੇ ਨਾਲ ਜਾਣਦੇ ਹੋ ਸਮਝਦੇ ਹੋ ਪ੍ਰਸਮਜੀਤ ਸਿੰਘ ਲਗਾਤਾਰ ਰਾਜੀਵ ਗਾਂਧੀ ਤੇ ਪ੍ਰਧਾਨ ਮੰਤਰੀ ਮੋਦੀ ਤੇ ਹਮਲੇ ਉਹਨਾਂ ਹਮਲਿਆਂ ਤੋਂ ਬਾਅਦ ਸੀਨੀਅਰ ਵਕੀਲ ਐਚ ਐਸ ਫੁਲਕਾ ਦਾ ਬਿਆਨ ਹੁੰਦਾ ਅਤੇ ਉਸ ਤੋਂ ਬਾਅਦ ਸਹਿਮ ਪਤਰੋਦਾ ਤੋਂ ਉਸਦਾ ਜਵਾਬ ਲਿੱਤਾ ਜਾਂਦਾ ਇਹਨਾਂ ਦਾ ਆਪਸ ਵਿੱਚ ਕਨੈਕਸ਼ਨ ਕੀ ਹੈਗਾ ਬਿਲਕੁਲ ਆਪਸ ਵਿੱਚ ਕਨੈਕਸ਼ਨ ਇਹ ਆ ਕਿ ਭਾਵਨਾਤਮਕ ਮੁੱਦਿਆਂ ਦੇ ਉੱਤੇ ਇਲੈਕਸ਼ਨ ਜਿਹੜੇ ਆ ਨਾ ਸੱਤੇ ਫੇਜ਼ ਪੂਰੇ ਹੋ ਜਾਣ ਤਾਂ ਕਿ ਲੋਕਾਂ ਨੂੰ ਇਹ ਨਾ ਟਾਈਮ ਲੱਗੇ ਕਿ 5 ਸਾਲ ਦੇ ਵਿੱਚ ਮੋਦੀ ਜੀ ਨੇ ਅਤੇ ਮੋਦੀ ਦੀ ਸਰਕਾਰ ਨੇ ਅਸਲ 'ਚ ਲੋਕਾਂ ਲਈ ਅਤੇ ਦੇਸ਼ ਲਈ ਕੀ ਕੀਤਾ ਔਰ ਉਹ ਕਿਤੇ ਹੋਇਆ ਵੀ ਨਹੀਂ ਤੁਸੀਂ ਆ ਪਿਛਲੇ ਦਿਨਾਂ ਦੀਆਂ ਡਿਬੇਟਸ ਦੇਖ ਲਓ ਕਿ ਪਹਿਲਾਂ ਇਹ ਆਇਆ ਕਿ ਇਹ ਰਾਜੀਵ ਗਾਂਧੀ ਕਰਪਸ਼ਨ ਦਾ ਉਹਨਾਂ ਦਾ ਆਇਆ ਉਹ ਕੋਈ ਬਹੁਤੀ ਗੱਲ ਲੋਕਾਂ ਨੇ ਚੁੱਕੀ ਨਹੀਂ ਫਿਰ ਉਹ INA ਜਿਹੜਾ ਜਹਾਜ਼ ਆ INS ਵਿਕਰਾਂਤ ਵਾਲਾ ਉਹਦੇ 'ਤੇ ਹਾਂ ਉਹਦੇ 'ਤੇ ਜਾਣਾ ਸੀਗਾ ਉਹਦੇ 'ਤੇ ਇੱਕ ਫੋਰਨਰ ਨੂੰ ਨਾਲ ਲੈ ਕੇ ਗਏ ਉਹ ਗੱਲ ਨਹੀਂ ਪੂਰੀ ਉਹ ਜਿਹੜਾ ਰਾਮਦਾਸ ਨੇ ਉਹਨਾਂ ਦੇ ਐਡਮਿਰਲ ਰਾਮਦਾਸ ਨੇ ਖੁਦ ਹੀ ਬਿਆਨ ਦੇ ਕੇ ਉਦੋਂ ਦਾ ਜਿਹੜਾ ਕੈਪਟਨ ਸੀ ਜਿਹੜਾ ਨਾਲ ਗਿਆ ਉਹਦੇ ਤੋਂ ਵੀ ਬਿਆਨ ਲੈ ਕੇ ਇੱਕ ਕੰਪਰੀਹੈਂਸਿਵ ਸਟੇਟਮੈਂਟ ਦਿੱਤੀ ਕਿ ਦਿਸ ਇਜ਼ ਫਾਲਸ ਦਿਸ ਇਜ਼ ਰੋਂਗ ਹੁਣ ਉਹ ਜਿਹੜਾ ਸਾਰਾ ਦੋਵੇਂ ਤੀਰ ਜਦੋਂ ਨਹੀਂ ਚੱਲੇ ਤਾਂ ਇਹ ਲਾਸਟ ਇੱਕ ਹੋਰ ਆ ਜਿਹੜਾ ਕਿ ਕਿਉਂਕਿ ਹੁਣ ਹਰਿਆਣਾ ਹਿਮਾਚਲ ਪ੍ਰਦੇਸ਼ ਜਿੱਥੇ ਸਿੱਖ ਬਰਾਦਰੀ ਹੈਗੀ ਆ ਖਾਸ ਕਰ ਉਹਨਾਂ ਜਾਂ ਏਰੀਏ ਅਤੇ ਪੰਜਾਬ ਵਿੱਚ ਤਾਂ ਹੈਗੀ ਆ ਇਹਨਾਂ 'ਚ 12 ਤਰੀਕ ਅਤੇ 19 ਤਰੀਕ ਨੂੰ ਵੋਟਾਂ ਪੈਣੀਆਂ ਤਾਂ ਉਸ ਮੁੱਦੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਲਿਆ ਕੇ ਸਹਿਮ ਪਤਰੋਦਾ ਦੇ ਰਾਹੀਂ ਕਹਾ ਕੇ ਭਾਵੇਂ ਉਹਨੂੰ ਪ੍ਰਵੋਕ ਕਰਕੇ ਕੀਤਾ ਭਾਵੇਂ ਉਹਨੂੰ ਉਹਦੀ ਲੈਂਗੁਏਜ ਕਰਕੇ ਹੋਇਆ ਪਰ ਇਹ ਹੋਇਆ ਇਹ 'ਚ ਇੱਕ ਗੱਲ ਤਾਂ ਸਾਫ਼ ਹੈਗੀ ਆ KP ਸਿੰਘ ਜੋ ਮਰਜ਼ੀ ਕਹੋ ਕਿ ਕਾਂਗਰਸ ਨੇ ਵੀ ਉਸਦੀ ਕਰੀਅਰ ਕਲੋਜ਼ਰ ਰਿਪੋਰਟ ਨਹੀਂ ਕੀਤੀ ਜਿਸ ਕਰਕੇ ਵਾਰ ਵਾਰ ਆਪ ਭਾਵੇਂ ਜਿਹੋ ਜਿਹੇ ਮਰਜ਼ੀ ਹੋਣ ਹੁਣ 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 ਇਹਨਾਂ ਦਾ ਲੈ ਲਓ ਇਹ ਜਿਹੜੀ ਹੁਣ ਸਿੱਖ ਸਿੰਪਥੀ ਮੋਦੀ ਜੀ ਲੈ ਰਹੇ ਆ ਕਿ ਮੈਂ ਮੇਰੇ ਨਾਲੋਂ ਵੱਡੇ ਕੋਈ ਨਹੀਂ ਬਿਲਕੁਲ ਤੁਸੀਂ ਠੀਕ ਪੁਆਇੰਟ ਫੜਿਆ ਮੈਂ ਵੀ ਉਹਨਾਂ ਦੀ ਸਟੇਟਮੈਂਟ ਦੇਖ ਰਿਹਾ ਸੀਗਾ ਜਿਹੜੀਆਂ ਜਗ੍ਹਾ ਜਗ੍ਹਾ ਦਿੱਤੀਆਂ ਉਹਨੇ 'ਚ ਵੀ ਦਿੱਤੀ ਉਹ ਇਸ ਨੂੰ ਦੰਗੇ ਕਹਿ ਰਹੇ ਆ ਜੇ ਉਹਨਾਂ ਦੇ ਦਿਲ 'ਚ ਅਸਲ ਵਿੱਚ ਅੰਦਰੋਂ ਸਿੱਖਾਂ ਲਈ ਦਰਦ ਹੋਵੇ ਤੇ ਇਨਸਾਫ ਦਿਵਾਉਣ ਦਾ ਹੋਵੇ ਉਹ ਕਦੀ ਦੰਗੇ ਨਾ ਮਸਲਾ ਹੈ ਪ੍ਰਸੰਗ ਕਦੀ ਗਲਤੀ ਨਾਲ ਵੀ ਬੰਦਾ ਨਹੀਂ ਕਹਿ ਸਕਦਾ ਸਿਆਸੀ ਮਾਨਸਿਕਤਾ ਬਦਲਣ ਦੀ ਜ਼ਰੂਰਤ ਹੈਗੀ ਹੈ ਨਹੀਂ ਨਹੀਂ ਬਿਲਕੁਲ ਉਹਦੇ ਇਸੇ ਰਾਹੀਂ ਇਲੈਕਸ਼ਨ ਦਾ ਟਾਈਮ ਕੱਢਣਾ ਤਾਂ ਕਿ ਰੌਲੇ ਰੱਪੇ ਦੇ ਵਿੱਚ ਭਾਵ ਲੋਕਾਂ ਨੂੰ ਭਾਵ ਕਰਕੇ ਵੋਟਾਂ ਲੈਣੀਆਂ ਕੋਈ ਸਿੱਖ ਕਾਜ ਦੇ ਨਾਲ ਇਨਸਾਫ ਦੇ ਨਾਲ ਕਿਸੇ ਨੂੰ ਮੈਨੂੰ ਤਾਂ ਲੱਗਦਾ ਅਕਾਲੀਆਂ ਨੂੰ ਵੀ ਨਹੀਂ ਹੈਗਾ ਅਕਾਲੀਆਂ ਨੇ ਕਿੰਨੇ ਕੁ ਮੋਰਚੇ ਲਾਏ 10 ਸਾਲ ਇੱਥੇ ਰਹੇ ਸਰਕਾਰ ਦੇ ਉੱਤੇ ਕਿੰਨਾ ਕੁ ਦਬਾਅ ਪਾਇਆ ਕੁਛ ਨਹੀਂ ਸਾਰੇ ਆਪਣੀਆਂ ਰਾਸੀ ਰੋਟੀਆਂ ਕਰਦੇ ਆ ਮੈਂ ਇੱਥੋਂ ਤੱਕ ਕਹਿੰਦਾ ਕਿ ਇੱਕ ਮੇਰੇ ਕੋਲ ਛੋਟਾ ਪਰੂਫ ਮੈਂ ਦੇਣਾ ਚਾਹੁੰਦਾ ਜਿੰਨੇ ਭੁੱਜ ਦੇ ਵਿੱਚ ਉਹਨਾਂ ਦੀ ਆਜ਼ਾਦ ਦੇ ਵਿੱਚ ਸਿੱਖਾਂ ਨੇ ਉੱਥੇ ਜਾ ਕੇ ਖੇਤੀ ਕੀਤੀ ਅਤੇ ਹੁਣ ਉਹਨਾਂ ਨੂੰ ਫੜ ਫੜ ਕੇ ਬਾਹਰ ਕੱਢਣ ਦੀ ਸੁੱਟਣ ਦੀ ਉਹ ਇੱਥੇ ਬਠਿੰਡੇ ਦੇ ਵਿੱਚ 5 ਬੰਦੇ ਜਿਹੜੇ ਆ ਕੇ ਪ੍ਰੋਟੈਸਟ ਕਰਨ ਲਈ ਤਿਆਰ ਬੈਠੇ ਜਿੱਦਣ ਇਹਨਾਂ ਦੀ ਰੈਲੀ ਆ ਮੋਦੀ ਜੀ ਦੀ ਉਹ ਸਿੱਖ ਆ ਕੇ ਕਰਨਗੇ ਕਿ ਆਪਣੀ ਸਟੇਟ ਦੇ ਵਿੱਚ ਜੇ ਤੁਹਾਨੂੰ ਸਿੱਖਾਂ ਨਾਲ ਸਿੱਖਾਂ ਦੇ ਭਵਿੱਖ ਨਾਲ ਸਿੱਖੀ ਨਾਲ ਅਸਲ ਵਿੱਚ ਦਿਲੋਂ ਪਿਆਰ ਆ ਅਤੇ ਉਹਨਾਂ ਨੂੰ ਤੁਸੀਂ ਭੁੱਜ ਵਿੱਚੋਂ ਬਾਹਰ ਚੁੱਕ ਕੇ ਉਹ ਬਾਹਰ ਸੁੱਟਣਾ ਚਾਹੁੰਦੇ ਆ ਜਿਨ੍ਹਾਂ ਨੇ ਤੁਹਾਡੇ ਉਸ ਏਰੀਏ ਨੂੰ ਜਿਹੜਾ ਬੜਾ ਬੇਬਾਦ ਏਰੀਆ ਸੀ ਵੋਟਾਂ ਦਾ ਪਿਆਰ ਹੈਗਾ ਪ੍ਰਸਮ ਜੀ ਸਿੱਖਾਂ ਦੀ ਵੋਟਾਂ ਦਾ ਪਿਆਰ ਹੈਗਾ ਸਵਾਲ ਆ ਕੇਵਲ ਦਿੰਗਰ ਸਾਹਿਬ ਜਿਹੜਾ ਫੁਲਕਾ ਸਾਹਿਬ ਨੇ ਇਲਜ਼ਾਮ ਲਾਇਆ ਕਿ PM ਤੋਂ ਆਰਡਰ ਹੋ ਰਹੇ ਸੀ ਉਦੋਂ ਤੁਸੀਂ ਉਹਨਾਂ ਬਿਆਨਾਂ ਤੋਂ ਤਾਂ ਨਹੀਂ ਭੱਜ ਸਕਦੇ ਨਹੀਂ ਦੇਖੋ ਮੈਂ ਤੁਹਾਨੂੰ ਫਿਰ ਉਹੀ ਗੱਲ ਕਰਨਾ ਚਾਹੁੰਦਾ ਇਹ ਸਾਰਾ ਮੁੱਦਾ ਜਿਹੜਾ ਹੈ ਨਾ ਜਿਹੜੇ ਪ੍ਰੋਫੈਸਰ ਸਾਹਿਬ ਨੇ ਹੁਣੇ ਗੱਲ ਦੱਸੀ ਹੈ ਇਹ ਉਸੇ ਦਾ ਹੀ ਮੁੱਦਾ ਹੈ ਉਹ ਭਾਵਨਾਤਮਕ ਜਿਹੜੇ ਮੁੱਦੇ ਨਹੀਂ ਮੈਨੂੰ ਇਹ ਚੀਜ਼ ਸਮਝਾ ਦਿਓ ਮੈਂ ਗੋਲਮੋਲ ਜਵਾਬ ਨਾ ਦਿਓ ਮੈਂ ਬਹੁਤ ਸੰਜੀਦਾ ਡਿਬੇਟ ਕਰ ਰਿਹਾ ਹਾਂਜੀ ਬੋਲੋ ਫੁਲਕਾ ਸਾਹਿਬ ਦਾ ਜਿਹੜਾ ਇਲਜ਼ਾਮ ਹੈਗਾ ਕਾਂਗਰਸ ਉਸ ਤੋਂ ਪੱਲਾ ਤਾਂ ਨਹੀਂ ਛੁਡਾ ਸਕਦੀ ਨਾ ਕਾਂਗਰਸ ਉਸ ਨੂੰ ਐਡਮਿਟ ਕਰਦੀ ਕਿ ਨਹੀਂ ਕਰਦੀ ਪਤਰੋਦਾ ਸਾਹਿਬ ਨੇ ਤਾਂ ਕਿਹਾ ਤੁਸੀਂ ਸਭ ਝੂਠ ਹੈ
देखो झूठ वाली गल कोई है ही नहीं उस च ना वो च ये गल है जिहड़ा जिहड़े जिहड़ी रॉयट्स जिहड़ी आपां ये गल कह रहे हैं भी उत्थे जिहड़ा मामला होया सिख रॉयट्स कह लो जे तो जे तुहानूं रॉयट्स कहना ही है नहीं रॉयट्स नहीं मैं तो मैं बार-बार टोकूंगा मैं बार-बार टोकूंगा मुद्दे दी गल कर रहे हैं जी मैं तो सुनो ना जी पूरी गल गल है भी जिहड़ा जिहड़ा 84 वाला मामला है हुण मामले दी गल करदा हां जिहड़ा 84 वाला मामला है उस दे विच अगर उन्हां नूं इंसाफ नहीं मिलिया जे उन्हां नूं न्याय नहीं मिलिया जे 2002 दे विच भी उन्हां नूं न्याय नहीं मिलिया उसका मुद्दा भावनात्मक मुद्दा बड़ा सीधा है बिल्कुल पीएमओ तो हुक्म जारी हो रहे थे 84 दे विच या नहीं पीएमओ तो ना कोई जो, जो ना कोई हुक्म जारी होया ना पीएमओ ने कोई गल की ना पीएमओ का मुद्दा सी ये किसी का मुद्दा नहीं सीगा इस मुद्दे नू बनाया गया और जेड़ा लोकां ने भी बनाया ओदे विच भी बीजेपी और संघी लोग है जेड़े ओदे पिछे ओंदे विच जे मुद्दा अकाली दल भी ओदे पिछे केवल टिंगरा साहब जे मुद्दा बनाया गया इहदा वत इहदा मतलब सियासत ने उहनां नू सुरक्षा कवच दित्ता ਬਿਲਕੁਲ ਸਿਆਸਤ ਨੇ ਉਹਨਾਂ ਨੂੰ ਕਵਰ ਕੀਤਾ ਸਣੇ ਤੁਸੀਂ ਨਹੀਂ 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 ਬਿਲਕੁਲ ਨਹੀਂ ਕਵਰ ਕੀਤਾ ਸਾਰਿਆਂ ਨੇ ਉਹਨਾਂ ਲੋਕਾਂ ਨੂੰ ਬਚਾਇਆ ਦੇਖੋ ਜਿਹੜੇ ਇਸ ਵਿੱਚ ਦੋਸ਼ੀ ਸੀਗੇ ਮੇਰੀ ਗੱਲ ਸੁਣੋ ਅੱਜ ਇਹ ਮੁੱਦਾ ਤਾਂ ਚੱਕਿਆ ਜਾ ਰਿਹਾ ਕਿਉਂਕਿ ਇਲੈਕਸ਼ਨ ਹੈ ਪੰਜਾਬ ਦਾ ਇਲੈਕਸ਼ਨ ਹੈ 59 ਸੀਟਾਂ ਪੰਜਾਬ ਦੇ ਉੱਤੇ 19 ਤਰੀਕ ਨੂੰ ਚੋਣ ਹੋਣਾ ਹੈ ਔਰ ਪੰਜਾਬ ਦੇ ਨਾਲ ਇੱਕ ਜਿਹੜੀਆਂ ਸਿੱਖੀ ਸੀਟਾਂ ਹੈਗੀਆਂ ਉਹ 13 ਹੈਗੀਆਂ ਇੱਧਰ ਪੰਜਾਬ ਦੇ ਵਿੱਚ ਔਰ ਜਿਹੜੀਆਂ ਯੂਪੀ ਔਰ ਇਸ ਪਾਸੇ ਦੀਆਂ ਵੀ ਜਿਹੜੀਆਂ ਸੀਟਾਂ ਹੈਗੀਆਂ ਉਹ ਵੀ ਜਿਹੜੇ ਤਕਰੀਬਨ 21 ਸੀਟਾਂ ਜਿਹਨਾਂ ਦੇ ਉੱਤੇ ਚੋਣ ਹੋਣਾ ਔਰ ਉਸ ਦੇ ਉੱਤੇ ਬਣਾਏ ਜਾਲ ਵਿੱਚ ਫਸ ਗਏ ਤਿੰਗਰਾ ਸਾਹਿਬ ਨਹੀਂ ਕੋਈ ਜਾਲ ਚ ਨਹੀਂ ਉਹਨਾਂ ਨੇ ਜਾਲ ਬਣਾਇਆ ਤੁਸੀਂ ਉਹਦੇ ਵਿੱਚ ਫਸ ਗਏ ਬਿਲਕੁਲ ਨਹੀਂ ਫਸ ਰਹੇ ਸਾਫ਼ ਐਲਾਨੀਆਂ ਇਹ ਗੱਲ ਕਹਿ ਰਹੇ ਹਾਂ ਕਿ ਇਹ ਜਾਣ ਬੁੱਝ ਕੇ ਭਾਵਨਾਤਮਕ ਮੁੱਦੇ ਚੱਕਦੇ ਆ ਕਿ ਵਿਕਾਸ ਦਾ ਮੁੱਦਾ ਗਾਇਬ ਹੋ ਜਾਏ ਇਸ ਲਈ ਇਹ ਕੰਮ ਹੋ ਰਿਹਾ ਹੋਰ ਇਹਦਾ ਕੋਈ ਮਤਲਬ ਨਹੀਂ ਹੈ ਇਸੀ ਗੱਲ ਦੇ ਉੱਤੇ ਕੋਈ ਵੀ ਛੋਟੀ ਜਿਹੀ ਗੱਲ ਨੂੰ ਭਾਂਬੜ ਬਣਾ ਕੇ ਔਰ ਇਸ ਤਰ੍ਹਾਂ ਦੇ ਬੀਜੇਪੀ ਦੇ ਕੰਮ ਜਿਹੜਾ ਮਾਫ ਕਰਨਾ ਗੱਲ ਛੋਟੀ ਨਹੀਂ ਹੈ ਛੋਟੀ ਨਹੀਂ ਮੈਂ ਇਹ ਗੱਲ ਛੋਟੀ ਨਹੀਂ ਕਹਿ ਰਿਹਾ ਮੈਂ ਇਹ ਗੱਲ ਛੋਟੀ ਨਹੀਂ ਕਹਿ ਰਿਹਾ ਬੀਜੇਪੀ ਢੂੰਡ ਰਹੀ ਹੈ ਕਿ ਕੋਈ ਵੀ ਅਰੇ ਗੱਲ ਸੁਣ ਲਓ ਨਾ ਪਹਿਲਾਂ ਮੇਰੀ ਬੀਜੇਪੀ ਇਹ ਢੂੰਡ ਰਹੀ ਹੈ ਕਿ ਕੋਈ ਵੀ ਗੱਲ ਦਾ ਛੋਟੀ ਗੱਲ ਦਾ ਵੱਡਾ ਮੁੱਦਾ ਬਣਾਇਆ ਜਾਵੇ ਔਰ ਉਹਨੂੰ ਭਾਂਬੜ ਬਣਾਇਆ ਜਾਵੇ ਮੈਂ ਆਹ ਗੱਲ ਕਹਿ ਰਿਹਾ ਆਹ ਵਾਲਾ ਗੱਲ ਜਿਹੜਾ ਹੈ ਇਹਦੇ ਤੇ ਗੁਜਰਾਤ ਵੀ ਤਾਂ ਨਾਲ ਹੈ ਉਹਨੇ ਵੀ ਤਾਂ ਰੋਇਆ ਸੀ ਉਹਨਾਂ ਨੇ ਕਿਉਂ ਨਹੀਂ ਉਸ ਮਾਮਲੇ ਦੇ ਉੱਤੇ ਉਹਨਾਂ ਨੂੰ ਕਿਉਂ ਨਹੀਂ ਨਿਆਏ ਦਿੱਤਾ 11 ਸਾਲ ਸਰਕਾਰ ਰਹੀ ਬੀਜੇਪੀ ਦੀ ਇਸੀ ਦੌਰਾਨ 11 ਸਾਲ ਘੱਟ ਨਹੀਂ ਹੁੰਦੇ ਕਿਹੜੇ 11 ਸਾਲ ਚ ਕੰਮ ਕੀਤੇ ਦੱਸਣਾ ਚਾਹੀਦਾ ਇਹਨਾਂ ਨੂੰ ਇਹ ਮੁੱਦੇ ਚੱਕਣਾ ਕੰਮ ਹੈਗਾ ਇਹਨਾਂ ਦਾ ਲੇਕਿਨ 11 ਸਾਲ ਚ ਖੁਦ ਕੀ ਕੀਤਾ ਉਹ ਸਵਾਲ ਦੇ ਬਾਰੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਔਰ ਮੈਂ ਸਵਾਲੀਆ ਸਾਹਿਬ ਕੋ ਚਾਹੂੰਗਾ 11 ਸਾਲ ਦਾ ਤੁਸੀਂ ਕੇਪੀ ਜੀ ਜਵਾਬ ਲਓ ਇਹਨਾਂ ਨੂੰ ਸਨਵਾਰੀਆ ਸਾਹਿਬ ਤੁਸੀਂ ਪਹਿਲਾਂ ਗੁਜਰਾਤ ਦੇ ਗੋਦਰਾ ਦਾ ਜਵਾਬ ਦੇ ਦਿਓ ਬਿਲਕੁਲ ਕੇਪੀ ਜੀ ਮੈਂ ਕਹੂੰਗਾ ਮੇਰੇ ਕਾਂਗਰਸੀ ਸਾਥੀ ਬੁਲਾਰੇ ਕੋ ਸ਼ਾਂਤੀ ਸੇ ਸੁਣ ਲੈ ਜਦੋਂ ਵੀ ਕੋਈ ਅਨਿਆਇ ਹੁੰਦਾ ਹੈ ਉਦੋਂ ਫਾਈਨੈਲਿਟੀ ਪਹੁੰਚਾਉਣਾ ਜਾਂਦਾ ਹੈ ਫਾਈਨਲ ਉਹਦਾ ਹੋ ਜਾਏ ਆਪ ਬਾਰ ਬਾਰ ਸਵਾਲ ਪੁੱਛਿਆ ਜਾਂਦਾ ਹੈ ਕਿ ਇਹ ਜਿਹੜੇ 1984 ਦੇ ਜੋ ਕਤਲੇ ਆਮ ਹੈ ਮੈਂ ਕਹਿੰਦਾ ਪਾਰਲੀਮੈਂਟ ਵਿੱਚ ਡਿਸਕਸ ਹੋ ਚੁੱਕਿਆ ਬਟ ਆਪ ਜੀ ਨੇ ਬੜੀ ਓਬਜਰਵੇਸ਼ਨ ਕੀਤੀ ਬੜੀ ਚੰਗੀ ਓਬਜਰਵੇਸ਼ਨ ਕੀਤੀ ਕਿ ਅਸੀਂ ਐਂਟੀ ਸਿੱਖ ਦੰਗੇ ਕਹਿ ਰਹੇ ਨੇ ਕਹਿਣ ਦਾ ਮਤਲਬ ਜਿਹੜੇ ਗੁਦਾਰਾ ਦਾ ਕੇਸ ਹੈ ਉਹ ਫਾਈਨੈਲਿਟੀ 'ਤੇ ਪਹੁੰਚ ਚੁੱਕਿਆ ਹੈ ਉੱਥੇ 10 ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ 10 ਲੋਕਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋ ਚੁੱਕਿਆ ਹੈ ਔਰ ਬਾਕੀ ਲੋਕ ਇਹਨਾਂ ਦਾ ਜਿਹੜਾ ਕੇਸ ਹੈ ਉਹ ਜਿਹੜੇ ਦੰਗੇ ਦੇ ਹੋਇਆ ਉਹਨਾਂ ਦੇ ਉੱਤੇ ਕੀ ਹੋਇਆ ਇਹ ਭਾਵਨਾ ਚੱਲੀਆਂ ਛੋਟੀ ਜਿਹੀ ਗੱਲ ਹੈ ਇੰਨੇ ਔਰ ਸ਼ਰਮ ਕਰੋ ਦੋਸ਼ ਲੋਕ ਮਰੇ ਉਹਨਾਂ ਦੇ ਉੱਤੇ ਉਹਨਾਂ ਨੂੰ ਕੀ ਨਿਆਂ ਮਿਲਿਆ ਸੁਣੋ ਗੱਲ ਕਮਾਲ ਕਰ ਰਹੇ ਹੋ ਕੇਵਲ ਜਨਤਾ ਸੁਣ ਲਓ ਦੇਖੇ ਮੈਂ ਬਿਲਕੁਲ ਬੋਲ ਨਹੀਂ ਰਿਹਾ ਸੀ ਬਟ ਕਿਉਂਕਿ ਹੁਣ ਇਹਨਾਂ ਦੀ ਮਾਨਸਿਕਤਾ ਇਹਨਾਂ ਦਾ ਬੁਲਾਰਾ ਕਹਿੰਦਾ ਹੈ ਕਿ ਛੋਟੀ ਜੀ ਗੱਲ ਹੈ ਉਹਨੇ ਕੋਈ ਛੋਟੀ ਜੀ ਗੱਲ ਨਹੀਂ ਹੈ ਗਲਤ ਪ੍ਰੈਡਿਕਟ ਕਰ ਰਹੇ ਜੀ ਕਹਿ ਮੈਂ ਕੈਪੀ ਜੀ ਨੂੰ ਸਮਝਾਤਾ ਮੈਂ ਕੀ ਕਹਿ ਰਿਹਾ ਇੱਕ ਮਿੰਟ ਸਮਝਾ ਇਹ ਕਹਿ ਰਿਹਾ ਜਦੋਂ ਕਿਸੇ ਪਾਰਲੀਮੈਂਟ ਨੂੰ ਅੱਗ ਲਾਣੀ ਹੋਵੇ ਇੱਕ ਤਿੰਨੀ ਦਿਖਾਣੀ ਪੈਂਦੀ ਹੈ ਪਲੀਜ਼ ਪਲੀਜ਼ ਸਨਵਾਰੇ ਸਾਹਿਬ ਮੇਰੇ ਤਿੰਨੀ ਲੈ ਕੇ ਪੜ ਰਹੇ ਹੋ ਸਨਵਾਰੇ ਸਾਹਿਬ ਸੈਂਪਤਰੋ ਦਾ ਬਿਆਨ ਕਦੋਂ ਆਉਂਦਾ ਕੱਲ ਆਉਂਦਾ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਇੱਕ ਫੈਸਲਾ ਸੁਣਾਉਂਦਾ ਤਰਲੋਕਪੁਰੀ ਮਾਮਲੇ ਦੇ ਵਿੱਚ ਉਹਦੇ ਵਿੱਚ ਕਈ ਆ ਜਿਹੜੇ ਦੋਸ਼ੀ ਬਰੀ ਕਰ ਦਿੱਤੇ ਜਾਂਦੇ ਆ ਉਸ ਪੂਰੇ ਮਾਮਲੇ ਦੇ ਵਿੱਚ ਸਿੱਖ ਜਥੇਬੰਦੀਆਂ ਕੇਂਦਰੀ ਗ੍ਰਹਿ ਸਕੱਤਰ ਨੂੰ ਮਿਲ ਕੇ ਆਉਂਦੀਆਂ ਕਿ ਇਹਦੀ ਪਟੀਸ਼ਨ ਦੁਬਾਰਾ ਪਾਈ ਜਾਵੇ ਨਜ਼ਰਸਾਨੀ ਕੀਤੀ ਜਾਵੇ ਮਾਮਲੇ ਦੀ ਤੁਸੀਂ ਬਿਆਨ ਦੇਣ ਵਿੱਚ ਇੰਨੀ ਕਾਲੀ ਦਿਖਾ ਰਹੇ ਹੋ ਉਸ ਮਾਮਲੇ 'ਚ ਨਜ਼ਰਸਾਨੀ ਕਰਨ ਲਈ ਤੁਸੀਂ ਹੁਣ ਤੱਕ ਕੀਤਾ ਕੀ ਹੈ ਮੈਨੂੰ ਇਸਦਾ ਜਵਾਬ ਦੇ ਦਿਓ ਦੇਖੋ ਕਿਉਂਕਿ ਜੇ ਤੁਸੀਂ ਵਾਕਈ ਗੰਭੀਰ ਹੈਗੇ ਹੋ ਮੇਰੇ ਕੋਲ ਪਿਆ ਪੂਰਾ ਮਾਮਲਾ ਤਰਲੋਕਪੁਰੀ ਦਾ ਠੀਕ ਹੈ ਤੁਸੀਂ ਸਾਰੇ ਸਿਆਸਤ ਕਰਦੇ ਪਏ ਹੋਰ ਕੁਛ ਨਹੀਂ ਕਰਦੇ ਪਏ ਮੈਂ ਦੇਖੀਏ ਇਹ ਇਸ 1984 ਨਸਲਕੁਸ਼ੀ 'ਤੇ ਸਿਆਸਤ ਕਰਨ ਦਾ ਸਾਡੀ ਪਾਰਟੀ ਦਾ ਸੈਂਪਰਤਰ ਦਾ ਮੇਰੀ ਪਾਰਟੀ ਦਾ ਤਾਂ ਨਹੀਂ ਹੈ ਉਹਨੇ ਬਿਆਨ ਨਾ ਦਿੰਦਾ ਜੇ ਇਹ ਪੁੱਛਦੇ ਕਿ ਉਹਨੂੰ ਇੰਡਿਊਸ ਕਰਤਾ ਕਿ ਉਹ ਬਿਆਨ ਦੇ ਕੋਈ ਬੱਚਾ ਤਾਂ ਨਹੀਂ ਹੈ ਉਹ ਕਹਿ ਸਕਦਾ ਸੀ ਕਿ ਮੈਨੂੰ ਦੁੱਖ ਹੁੰਦਾ ਤੁਹਾਡੀ ਪਾਰਟੀ ਦਾ
ਉਹ ਤਾਂ ਲੈ ਕੇ ਚੰਗਾ ਹੱਥੀ ਚੱਲਿਆ ਹੋਇਆ ਸੀ। ਡਿਸਕਸ਼ਨ ਕਰਨਾ ਤੇ ਇਹਨਾਂ ਨੂੰ ਚੁੱਪ ਰੱਖੋ, ਮੈਂ ਨਹੀਂ ਬੋਲਦਾ। ਇਹ ਬੁੱਕ ਇਹਨਾਂ ਦੇ ਜਿਹੜੇ 3 ਵਰਡ ਕਲ ਸੈਮ ਪਟਪਟਾ ਨੇ ਬੋਲੇ ਨੇ, ਜਿਹੜੇ ਘਾਵ ਭਰਨ ਵਾਲੇ ਨਹੀਂ ਸੀ, ਉੱਥੇ ਜ਼ਹਿਰੀਲਾ ਨਮਕ ਦਾ ਇਹ ਇਹਨਾਂ ਦਾ ਆਖਰੀ ਟਾਈਮ ਆ ਗਿਆ 3 ਵਰਡ ਜਿਹੜੇ ਬੋਲੇ। ਠੀਕ ਹੈ ਬੁੱਢਾ ਸਿੰਘ ਬਰਾਗੀ, ਬੁੱਢਾ ਸਿੰਘ ਬਰਾਗੀ, ਸਵਾਲ ਇਹ ਹੈਗਾ ਕਿ ਤੁਹਾਨੂੰ ਇਹ ਲੱਗਦਾ ਕਿ ਇਸ ਬਿਆਨ ਨੂੰ ਉਸ ਤਰੀਕੇ ਨਾਲ ਪੇਸ਼ ਨਹੀਂ ਕੀਤਾ ਜਾ ਰਿਹਾ ਜਿਸ ਤਰੀਕੇ ਨਾਲ ਪੇਸ਼ ਕਰਨਾ ਬਣਦਾ ਸੀਗਾ, ਤੁਹਾਨੂੰ ਲੱਗਦਾ ਬੁੱਢਾ ਸਿੰਘ ਬਰਾਗੀ? ਨਹੀਂ ਦੇਖੋ, ਪਹਿਲੀ ਗੱਲ ਤਾਂ ਜਿਹੜਾ ਨਸਲ ਕੁਸ਼ੀ ਹੋਈ ਆ 1984 ਦੇ ਵਿੱਚ, ਇਹਨੂੰ ਆਪਾਂ ਛੋਟਾ ਜਿਹਾ ਮੁੱਦਾ ਕਹਿਣਾ ਜਾਂ ਮੁੱਦਾ ਚੁੱਕਣਾ ਕਹਿਣਾ, ਇਹਨੂੰ ਮੁੱਦੇ ਦੇ ਨਾਲ ਪੋਲੀਟੀਕਲ ਇਸ਼ੂ ਦੇ ਨਾਲ ਰਿਲੇਟ ਕਰਨਾ, ਮੈਨੂੰ ਲੱਗਦਾ ਅੱਜ ਦੀ ਤਰੀਕ ਦੇ ਵਿੱਚ ਬਹੁਤ ਹੀ ਸ਼ਰਮਨਾਕ ਸੋਚ ਆ ਅਤੇ ਗੱਲ ਆ। ਇਹ ਮੋਰ ਦੈਨ ਜਸਟਿਸ ਦਾ ਮੁੱਦਾ ਵਾ, ਬਿਲਕੁਲ ਉਹਦਾ ਬਿਲਕੁਲ ਨਿੰਦਣੀਆ ਬਿਆਨ ਆ, ਕਿਉਂਕਿ ਉਹਨੂੰ ਬੋਲਣ ਤੋਂ ਪਹਿਲਾਂ ਕੋਈ ਸੋਚਣਾ ਚਾਹੀਦਾ ਸੀ ਵੀ ਜਿਵੇਂ ਉਹਨੂੰ ਹੋਇਆ ਤਾਂ ਹੋਇਆ, ਇਹਦਾ ਕੀ ਮਤਲਬ ਹੋਇਆ ਤਾਂ ਹੋਇਆ? ਤੁਸੀਂ ਉਹਨੂੰ ਐਡਰੈਸ ਕਰੋ, ਪੁੱਛ ਕੇ ਦੇਖੋ, ਜਿੰਨਾ ਫੈਮਲੀਆਂ ਨੇ ਆਪਣੇ ਪਰਿਵਾਰ ਗਵਾਤੇ, ਅੱਜ ਵੀ ਉਹ ਮਤਾਵਾਂ, ਅੱਜ ਵੀ ਭੈਣਾਂ ਪਿੰਡਾਂ ਪੰਜਾਬ ਦੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਆ ਕੇ ਵੱਸ ਰਹੀਆਂ ਜਿਹੜੀਆਂ ਦਿੱਲੀ ਤੋਂ ਉੱਜੜ ਗਈਆਂ ਸੀ, ਅੱਜ ਵੀ ਦਿੱਲੀ ਜਾ ਕੇ ਉਹਨਾਂ ਪਰਿਵਾਰਾਂ ਦਾ ਹੱਲ ਦੇਖੋ। ਮੈਨੂੰ ਬੜਾ ਅਫਸੋਸ ਹੁੰਦਾ ਵਾ ਆ, ਕਿਤੇ ਨਾ ਕਿਤੇ ਤਾਂ ਇਹ ਆਪਦੇ ਆਪ ਨੂੰ ਇਹਨਾਂ ਦੇ ਰਾਜੀਵ ਗਾਂਧੀ ਦਾ ਵੀ ਕਹਿੰਦੇ ਆ ਵੀ ਸਾਡੇ ਵੀ ਬਹੁਤ ਚਲੇ ਗਏ ਆ, ਅਤੇ ਪਰ ਇਹ ਉਹ ਭਾਵਨਾ ਨੂੰ ਸਮਝਣ ਦੇ ਵਿੱਚ ਕਿਤੇ ਨਾ ਕਿਤੇ ਇਹ ਜਮਾਤ ਫੇਲ ਹੋਈ ਆ, ਚਾਹੇ ਉਹ ਕੋਈ ਸੀਗੀ, ਇਹਨਾਂ ਨੇ ਪੂਰਾ ਉਸ ਚੀਜ਼ ਨੂੰ ਅੱਜ ਤੱਕ ਨਿਆਂ ਨਹੀਂ ਦਿੱਤਾ, ਅਤੇ ਉਹ ਇਸ਼ੂ ਅਲਾਈਵ ਰਹੂਗਾ। ਇਹ ਇਹਨਾਂ ਦੇ ਚੁੱਕਿਆਂ ਜਾਂ ਇਹਨਾਂ ਨੇ ਹਟਾਇਆ ਨਹੀਂ ਮਸਲਾ, ਜਿੰਨਾ ਤੀਕਰ ਜਸਟਿਸ ਡਿਲੀਵਰ ਨਹੀਂ ਹੁੰਦਾ ਉਹਨਾਂ ਜ਼ਖਮਾਂ 'ਤੇ ਮੱਲਮ ਨਹੀਂ ਲੱਗਦੀ, ਇਹ ਇਸ਼ੂ ਅਲਾਈਵ ਰਹੂਗਾ। ਅੱਜ ਤੱਕ ਜਿੰਨੀ ਵੀ ਮੂਵਮੈਂਟਸ ਹੋਈਆਂ, ਸ਼ਹਾਦਤ ਤਾਂ ਸਿਰਫ ਕਾਂਗਰਸੀਆਂ ਨੇ ਹੀ ਦਿੱਤੀਆਂ, ਬੀਜੇਪੀ ਦਾ ਕੋਈ ਆਦਮੀ ਤਾਂ ਦਿਖਾਓ ਜਿਹਨੇ ਕਿਤੇ ਸ਼ਹਾਦਤ ਦਿੱਤੀ ਹੋਵੇ ਕਿਸੇ ਮਾਮਲੇ 'ਚ, ਸ਼ਹਾਦਤ ਤੋਂ ਬਾਅਦ ਉਹ ਸ਼ਹੀਦ ਹੋ ਜਾਂਦਾ ਹੈ ਕਿੰਨੀ ਸਾਡੇ ਫੈਮਿਲੀ ਬਣਦੀ ਹੈ, ਆਜ਼ਾਦੀ ਦੀ ਕਿੰਨੀਆਂ ਕੀ ਹੋਇਆ ਤਾਂ ਹੋਇਆ, ਸਾਰੇ ਦੇਸ਼ ਦੀ ਆਜ਼ਾਦੀ ਵਾਸਤੇ ਕਿੰਨੇ ਕੰਮ ਹੋਏ, ਕਿੰਨੀਆਂ ਸ਼ਹਾਦਤਾਂ ਹੋਈਆਂ। ਚਲੋ ਟਿਗਰਾ ਸਾਹਿਬ ਤੁਹਾਡੀ ਗੱਲ ਮੰਨ ਲੈਣਾ ਮੈਂ, ਕਿੰਨੀਆਂ ਸ਼ਹਾਦਤਾਂ ਦਿੱਤੀਆਂ ਜੀ? ਮੈਂ 1 ਮਿੰਟ, 1-to-1 ਕਿੰਨੀਆਂ ਸ਼ਹਾਦਤਾਂ ਦਿੱਤੀਆਂ ਗਿਣਾਇਓ, ਮੈਂ ਤੁਹਾਨੂੰ ਗਿਣਾਉਣਾ, ਦੱਸੋ ਕਿਹੜੀ ਸ਼ਹਾਦਤ ਦਿੱਤੀ ਆ ਤੁਸੀਂ? ਮੈਂ ਤੁਹਾਡੇ ਤੋਂ ਪੁੱਛ ਰਿਹਾ, ਇੰਦਰਾ ਗਾਂਧੀ ਦੀ ਸ਼ਹਾਦਤ ਹੋਈ ਹਰਿਮੰਦਰ ਸਾਹਿਬ ਤੇ ਅਟੈਕ ਕਰਕੇ, ਕਿੰਨੇ ਉੱਥੇ ਤੁਸੀਂ ਸ਼ਹੀਦ ਕੀਤੇ ਉਹ ਦੱਸੋ ਪਹਿਲਾਂ। 1 ਮਿੰਟ, ਰਾਜੀਵ ਗਾਂਧੀ ਦੀ ਸ਼ਹਾਦਤ ਹੋਈ ਕਿ ਵੱਡਾ ਪੇੜ ਡਿੱਗਦਾ ਛੋਟੇ ਪੇੜ ਦੱਸਦੇ ਆ, ਉਹ ਮਾਮਾ ਦੇ ਪੁੱਤ ਨਹੀਂ ਸੀਗੇ? ਹੋਰ ਦੱਸੋ, ਤੁਸੀਂ ਆਪਣੀਆਂ ਗੱਲਾਂ ਹੀ ਕਰੀ ਜਾਂਦੇ ਹੋ, ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਤੁਹਾਨੂੰ ਸ਼ਰਮ ਨਹੀਂ, ਹਯਾ ਨਹੀਂ, ਤੁਹਾਨੂੰ ਪਤਾ ਨਹੀਂ ਵੀ ਤੁਸੀਂ ਇਸ਼ੂ ਕਿਹੜੇ ਤੇ ਬੋਲ ਰਹੇ ਹੋ? ਆਜ਼ਾਦੀ ਦੀ ਲੜਾਈ ਵਾਸਤੇ ਯੋਗਦਾਨ ਤਾਂ ਦੱਸ ਦਿਓ। 1 ਮਿੰਟ ਪਲੀਜ਼, 1 ਮਿੰਟ ਟਿਗਰਾ ਸਾਹਿਬ, ਟਿਗਰਾ ਸਾਹਿਬ 1 ਮਿੰਟ, ਫਿਰ ਆਜ਼ਾਦੀ ਦੀ ਗੱਲ ਕਰਦੇ ਆ, ਨਹਿਰੂ ਦੀ ਹੋਰ ਆ ਡਿਬੇਟ। 1 ਮਿੰਟ ਟਿਗਰਾ ਸਾਹਿਬ, 1 ਮਿੰਟ ਮੈਂ ਤੁਹਾਡੀ ਗੱਲ ਮੰਨ ਲੈਣਾ, ਜੇ ਤੁਹਾਡੀ ਗੱਲ ਮਨ ਨੂੰ ਅੱਗੇ ਤੁਰਿਆ ਜਾਵੇ ਕਿ ਕਾਂਗਰਸ ਪਾਰਟੀ ਨੇ ਸ਼ਹਾਦਤ ਦਿੱਤੀਆਂ ਹੈਗੀਆਂ, ਤੁਸੀਂ ਉਸ ਕੌਮ ਦੇ ਉੱਤੇ ਵਾਰ ਕੀਤਾ ਜਿਹਨੇ ਸਭ ਤੋਂ ਜ਼ਿਆਦਾ ਸ਼ਹਾਦਤ ਕੀਤੀ। ਕਿਸੇ ਨੇ ਨਹੀਂ ਕੀਤੀ ਵਾਰ, ਤੁਸੀਂ ਦੋਸ਼ੀ ਹੋ। ਕਿਸੇ ਨੇ ਕੋਈ ਵਾਰ ਨਹੀਂ ਕੀਤੀ, ਦੋਸ਼ੀ ਹੋ। ਅਸੀਂ ਨਾ ਵਾਰ ਕੀਤਾ, ਤੁਸੀਂ ਉਸ ਕੌਮ ਤੇ ਵਾਰ ਕੀਤਾ ਜਿਸ ਕੌਮ ਨੇ ਸਭ ਤੋਂ ਜ਼ਿਆਦਾ ਸ਼ਹਾਦਤ ਦਿੱਤੀ ਹੈ ਦੇਸ਼ ਦੇ ਲਈ। ਕੋਈ ਵਾਰ ਕੀਤਾ, ਨਾ ਕੋਈ ਦੋਸ਼ੀ ਹੈ। ਇੱਕ ਛੋਟਾ ਬ੍ਰੇਕ ਲਾ, ਵੀ ਬੰਦਾ ਹੋਊਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਬੰਦਾ ਹੋਊਗਾ, ਬਹੁਤ ਸਾਰੇ ਸਵਾਲ ਹੈਗੇ ਆ, ਜਿਨ੍ਹਾਂ ਸਵਾਲਾਂ ਨੂੰ ਐਡਰੈਸ ਕਰਨਾ ਬਣਦਾ ਹੈਗਾ, ਪਰ ਇਹਨਾਂ ਸਵਾਲਾਂ ਨੂੰ ਐਡਰੈਸ ਕਦੋਂ ਕੀਤਾ ਜਾ ਰਿਹਾ ਹੈਗਾ? ਸਵਾਲ ਇਹ ਵੀ ਹੈਗਾ, ਚੋਣਾਂ ਦੇ ਵਿੱਚ 84 ਕਿਉਂ ਲਿਆਂਦੀ ਜਾ ਰਹੀ ਹੈਗੀ ਆ? 84 ਦੇ ਮੁੱਦੇ 'ਤੇ ਇਹ ਜਦੋਂ ਇਹਨਾਂ ਦਾ ਕਾਰਜਕਾਲ ਹੁੰਦਾ ਉਦੋਂ ਕੀ ਕੁਛ ਕਰਦੇ ਹੈਗੇ ਆ, ਉਸ ਦਾ ਸਿਹਰਾ ਕਿਵੇਂ ਲਿਆ ਜਾਂਦਾ ਅਤੇ ਕਿਵੇਂ ਇਹ ਕਿਹਾ ਜਾਂਦਾ ਹੈ ਕਿ ਇਹ ਦੋਸ਼ੀ ਨਹੀਂ ਹੈਗਾ, ਇਹ ਮੁਲਜ਼ਮ ਨਹੀਂ ਹੈਗਾ ਗਾ, ਇਸ ਨੂੰ ਛੱਡ ਦਿਓ, ਇਸ ਵਿੱਚ ਕਾਂਗਰਸ ਦਾ ਕੋਈ ਦੋਸ਼ ਨਹੀਂ ਹੈਗਾ, ਕਾਂਗਰਸ ਸੰਘ 'ਤੇ ਇਲਜ਼ਾਮ ਲਾਉਂਦੀ ਹੈ, ਭਾਰਤੀ ਜਨਤਾ ਪਾਰਟੀ 'ਤੇ ਇਲਜ਼ਾਮ ਲਾਉਂਦੀ ਹੈ, ਪਰ ਸਵਾਲ ਇਹ ਹੈਗਾ ਕਿ ਇਹ ਦੋਸ਼ੀ ਜੇ ਬਚਦੇ ਰਹੇ ਉਹਦੇ ਵਿੱਚ ਸਿਆਸਤ ਦਾ ਗੱਠਜੋੜ ਵੀ ਹੈਗਾ, ਜੇ ਸਿਆਸੀ ਗੱਠਜੋੜ ਨਾ ਹੁੰਦਾ ਤਾਂ ਸ਼ਾਇਦ ਨਾਕਾਮੀ ਨਾ ਹੁੰਦੀ, ਦੋਸ਼ੀਆਂ ਨੂੰ ਫਾਂਸੀ ਦੇ ਰਸਤੇ ਤੱਕ ਚੜਾਇਆ ਹੁੰਦਾ। ਬ੍ਰੇਕ ਤੋਂ ਵਾਪਸ ਆ ਰਿਹਾ, ਵਾਲੇਕੁਮ, ਪੁੱਛ ਰਿਹਾ ਵੱਡਾ ਸਵਾਲ, ਅਸੀਂ ਇਹ ਪੁੱਛ ਰਹੇ ਹਾਂ 34 ਸਾਲ ਵਿੱਚ 1984 ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਿੱਚ ਕਿਹੜੀ ਸਿਆਸਤ ਨਾਕਾਮ ਰਹੀ ਹੈ? ਰਸਮਨਜੀਤ ਸਿੰਘ, ਸੈਮ ਪਤਰੋਦਾ ਦੇ ਬਿਆਨ ਨੂੰ ਜੇ ਅਸੀਂ ਇਨ ਬਿਨ ਸਮਝੀਏ, ਜਿਵੇਂ ਸੈਮ ਪਤਰੋਦਾ ਸਮਝਾਉਣਾ ਚਾਹੁੰਦੇ ਹੈਗੇ ਆ, ਜੇ ਇਨ ਬਿਨ ਸਮਝੀਏ ਤਾਂ 84 ਦਾ ਜ਼ਿਕਰ ਕਰਦੇ ਕਰਦੇ ਉਹ ਇਉਂ ਲੱਗਦਾ ਕਿ ਉਹਨਾਂ ਨੇ ਡਾਈਵਰਟ ਕੀਤਾ ਆਪਣੇ ਬਿਆਨ ਨੂੰ, ਜਾਂ ਉਸੇ ਕੰਟੈਕਸਟ ਵਿੱਚ ਇਹ ਗੱਲ ਕਹਿਣਾ ਚਾਹ ਰਹੇ ਸੀਗੇ? ਦੇਖੋ, ਨਹੀਂ ਨਹੀਂ, ਉਹ ਨਾ ਬੇਸਿਕਲੀ ਬੰਦਾ ਟੈਕਨੋਕ੍ਰੈਟ ਆ ਜਾਂ ਐਂਟਰਪ੍ਰੀਨਿਓਰ ਆ, ਉਹ ਪੋਲੀਟੀਕਲ ਉਹਦਾ ਮਾਈਂਡ ਹੈ ਹੀ ਨਹੀਂ। ਚੇਅਰਮੈਨ ਸੀਗਾ ਜਾਂ ਟੈਕਨੀਕਲੀ ਉਹ ਸੀ ਡੋਟ ਦਾ ਵਿੱਚ ਸੀਗਾ, ਉਹ ਟੈਲੀਕਮਿਊਨੀਕੇਸ਼ਨ 'ਚ ਉਹਦਾ ਕੰਮ ਆ, ਉਹ ਟੈਕਨੋ ਬੇਸਿਕ ਉਹਦੀ ਉਹਦੀ ਡਿਗਰੀ ਵੀ ਜਿਹੜੀ ਆ ਉਹ ਟੈਕਨੀਕਲ ਡਿਗਰੀ ਹੈਗੀ, ਇੰਜੀਨੀਅਰਿੰਗ ਦੀ ਡਿਗਰੀ ਹੈਗੀ। ਉਹਦਾ ਮਾਈਂਡ ਜਿਹੜੀ ਹਾਰਡ ਕੋਰ ਪੋਲੀਟੀਕਲ ਮਾਈਂਡ ਹੁੰਦੇ ਆ ਉਹ ਨਹੀਂ ਹੈ, ਪਹਿਲੀ ਗੱਲ।
ਉਹ ਤਾਂ ਇੰਜ ਜਵਾਬ ਦੇ ਰਿਹਾ ਸੀ ਜਿਵੇਂ ਕਿਤੇ ਸੈਮੀਨਾਰ 'ਚ ਡਿਸਕਸ਼ਨ ਕਰ ਰਿਹਾ ਹੋਵੇ। ਉਹਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਸੀ, ਬਿਲਕੁਲ ਨਹੀਂ ਉਹਨੂੰ, ਮੈਨੂੰ ਨਹੀਂ ਲੱਗਦਾ ਕਿ ਅਜੇ ਵੀ ਉਹ ਕਹਿੰਦੇ ਮੈਂ ਜਵਾਬ ਨਹੀਂ ਦੇਣਾ, ਫਿਰ ਜਵਾਬ ਦਿੱਤਾ ਬਿਲਕੁਲ ਇਹੀ ਗੱਲ ਮੈਂ ਕਹਿੰਦਾ ਵੀ ਪੋਲੀਟੀਕਲ ਮਾਈਂਡ ਹੋਵੇ ਤੇ ਉਹ ਪਹਿਲਾਂ ਦੇ ਇਹੋ ਜਿਹੀ ਬੇਵਕੂਫੀ ਕਰੇ ਨਹੀਂ, ਜੇ ਕਰੇ ਤੇ ਉਹਨੂੰ ਚੰਗੇ ਤਰੀਕੇ ਨਾਲ ਉਹਦੀ ਸਫਾਈ ਵੀ ਬਾਅਦ ਵਿੱਚ ਦੇਵੇ। ਮੈਨੂੰ ਲੱਗਦਾ ਕਿ ਮੈਂ ਉਹਨੂੰ ਕੋਈ ਡਿਫੈਂਡ ਨਹੀਂ ਉਹਨੂੰ ਕਰ ਰਿਹਾ, ਪਰ ਮੈਨੂੰ ਲੱਗਦਾ ਕਿ ਇਹੋ ਜਿਹੀ ਪੋਜੀਸ਼ਨ ਦੇ ਉੱਤੇ ਇਹੋ ਜਿਹੇ ਬੰਦੇ ਨੂੰ ਨਹੀਂ ਰੱਖਣਾ ਚਾਹੀਦਾ ਕਿ ਉਹ ਪੋਲੀਟੀਕਲ ਸਟੇਟਮੈਂਟ ਦੇਵੇ ਔਰ ਜਾਂ ਉਹਨੂੰ ਪੋਲੀਟੀਕਲ ਸਟੇਟਮੈਂਟ ਉਹਨਾਂ ਨੇ ਪ੍ਰੈਸ ਮੀਟਿੰਗ ਵਿੱਚ ਪਹਿਲੀ ਵਾਰ ਥੋੜੀ ਪੋਲੀਟੀਕਲ ਸਟੇਟਮੈਂਟ ਦਿੱਤੀ ਹੈ, ਬਹੁਤ ਵਾਰ ਦਿੱਤੀ, ਪਹਿਲੀ ਵਾਰ ਥੋੜੀ ਪੋਲੀਟੀਕਲ ਸਟੇਟਮੈਂਟ ਦਿੱਤੀ, ਪਹਿਲਾਂ ਵੀ ਜਿਹੜੀ ਪੋਲੀਟੀਕਲ ਸਟੇਟਮੈਂਟ ਦਿੱਤੀ ਸੀਗੀ 26/11 ਬਾਰੇ, ਬੰਬੇ ਅਟੈਕ ਬਾਰੇ, ਕਿਉਂਕਿ ਪਾਕਿਸਤਾਨ ਦੀ ਸਰਕਾਰ ਦਾ ਉਹਦੇ 'ਚ ਕੋਈ ਹੱਥ ਨਹੀਂ, ਉਹ ਇੰਨਾ ਰੌਲਾ ਪਿਆ ਸੀਗਾ ਤੇ ਇਹੋ ਜਿਹੀ ਉਹ ਜਿਹੜੀ ਮੈਂ ਕਹਿੰਦਾ ਬੇਵਕੂਫੀ ਵਾਲੀ ਸਟੇਟਮੈਂਟ ਜਿਹੜੀ ਹੁੰਦੀ ਹੈ, ਜਿਹੜੀ ਕਿ ਲੋਕਾਂ ਨੂੰ ਰਾਜਨੀਤਿਕ ਤੌਰ ਦੇ ਉੱਤੇ ਕਿਸੇ ਵੀ ਪਾਰਟੀ ਨੂੰ ਮਹਿੰਗੀ ਪੈਂਦੀ, ਇਸ ਨੂੰ ਹਾਂ ਇਹ ਗੱਲ ਹੈ ਕਿ ਦੂਜੇ ਪਾਸੇ ਜਦੋਂ ਇਹ ਸਟੇਟਮੈਂਟ ਹੋਈ ਆ ਤੇ ਉਹਦੀ ਜਿਹੜੀ ਗਾਂ ਗੱਲ ਦਾ ਗਲੈਂਡ ਬਣਨ ਵਾਲਾ ਉਹ ਤੇ ਪਹਿਲਾਂ ਹੀ ਤਿਆਰ ਬੈਠੇ ਆ। ਜਿਹੜੀ ਮਨੀ ਸ਼ੰਕਰ ਅਈਅਰ ਨੇ ਗੁਜਰਾਤ ਦੀਆਂ ਚੋਣਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਦਿੱਤਾ ਸੀਗਾ ਕਿ ਪ੍ਰਧਾਨ ਮੰਤਰੀ ਨੂੰ ਨੀਚ ਦਾ ਸ਼ਬਦ ਵਰਤਿਆ ਸੀ, ਕਾਂਗਰਸ ਨੇ ਠੀਕ ਹੈ ਉਹਨੂੰ ਡਿਸਓਨ ਕੀਤਾ, ਉਹਨੂੰ ਪਨਿਸ਼ ਵੀ ਕੀਤਾ, ਉਹਨੂੰ ਸਸਪੈਂਡ ਵੀ ਕੀਤਾ, ਸਾਰਾ ਕੁਝ ਹੋਇਆ ਬਾਅਦ ਵਿੱਚ, ਪਰ ਪ੍ਰਧਾਨ ਮੰਤਰੀ ਨੇ ਉਹਦਾ ਕੀ ਬਣਾ ਤਾ ਕਿ ਮੈਨੂੰ ਨੀਚੀ ਜਾਤ ਦਾ ਕਿਹਾ, ਨਾਲ ਜਾਤ ਸ਼ਬਦ ਵਰਤਲਾ, ਉਹ ਗੱਲ ਦਾ ਗਲਿਆਣ ਤਾਂ ਬਣਾਉਂਦੇ ਹੀ ਆ ਜਿਹੜੇ ਵੀ ਵਿਰੋਧੀ, ਕਿਉਂਕਿ ਇਲੈਕਸ਼ਨ ਆ ਰਿਹਾ ਜਿਹੜਾ ਕਰਨਗੇ। ਹੁਣ ਇੱਥੇ ਵੀ ਇਹਦੇ ਅਰਥ ਜਿਹੜੇ ਆ, ਹੂਆ ਤੋਂ ਹੂਆ ਦਾ ਅਰਥ ਕੀ ਬਣਾਇਆ, ਇਹ ਬਣਾਇਆ ਕਿ ਸੋ ਵਟ, ਸੋ ਵਟ ਦਾ ਮਤਲਬ ਹੁੰਦਾ ਫਿਰ ਕੀ ਹੋਇਆ, ਉਹ ਇੱਕ ਹੋਰ ਗੱਲ ਆ। ਦੇਖੋ ਇਹ ਤਾਂ ਨਿਊਐਂਸਿਸ ਆ ਨਾ, ਤੁਸੀਂ ਜਿੱਦਣ ਨੂੰ ਮਰਜ਼ੀ ਗੱਲ ਲੈ ਜਾਓ, ਪਰ ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਦਾ ਕਹਿਣ ਦਾ ਮਤਲਬ ਸੀ, ਉਹ ਚਾਹੁੰਦਾ ਸੀਗਾ ਬੀਜੇਪੀ ਨੂੰ ਉਹਨਾਂ ਦੀ ਕੀ ਪਰਫਾਰਮੈਂਸ ਹੈ ਉਸ ਕਾਰਡ ਦੇ ਉੱਤੇ ਘੇਰਨਾ, ਜਦਕਿ ਉਹਨੂੰ ਉਹ ਬਾਰ ਬਾਰ ਪੁੱਛ ਰਹੇ ਸੀ ਇਸ ਗੱਲ ਦੇ ਉੱਤੇ, ਜਿਹੜਾ ਵੀ ਪੁੱਛਣ ਵਾਲਾ ਸਵਾਲ ਹੈ ਕੋਈ ਵੀ ਜਰਨਲਿਸਟ, ਕਿ ਸਾਨੂੰ ਇਹਦੇ 'ਤੇ ਜਵਾਬ ਦਿਓ। ਉਹ ਕਹਿੰਦਾ ਕਿ ਇਹਨੂੰ ਇੱਕ ਪਾਸੇ ਰੱਖ ਦਿਓ, ਮਤਲਬ ਉਹਨੂੰ ਇਹ ਕਿਹਾ ਕਿ ਹੂਆ ਤੋਂ ਹੂਆ ਦਾ ਮਤਲਬ ਇਹਨੂੰ ਗੱਲ ਨੂੰ ਇੱਕ ਪਾਸੇ ਰੱਖੋ, ਜਾਂ ਤੁਸੀਂ ਇੰਝ ਕਹਿ ਲਓ ਇਟਸ ਅ ਫੈਕਟ ਆਫ ਹਿਸਟਰੀ ਇਨ, ਹੈ ਨਾ, ਇਸ ਕਿਸਮ ਇਸ ਸੈਂਸ ਵਿੱਚ ਹੈਗਾ ਜੋ ਮੈਨੂੰ ਲੱਗਦਾ ਉਹਦੇ ਬਿਆਨ ਦੇ ਉੱਤੋਂ। ਪਰ ਉਹਦਾ ਮਤਲਬ ਇਹ ਤਾਂ ਮੇਰਾ ਖਿਆਲ ਬਹੁਤ ਹੀ ਇਨਸੇਨ ਮਾਈਂਡ ਹੋਊਗਾ ਜਿਹੜਾ ਇਹ ਗੱਲ ਕਹੂਗਾ ਕਿ ਇਹ ਗੱਲ ਕੁਛ ਨਹੀਂ ਹੋਈ, ਇਹ ਐਡੀ ਵੱਡੀ ਟ੍ਰੈਜਡੀ ਹੋਈ ਹੈ ਕਿ ਦੋਈ ਜਗ੍ਹਾ, ਭਾਵੇਂ ਉਹ ਤੁਸੀਂ 2002 ਵਾਲਾ ਲਾ ਲਓ, ਜੇ ਉਹਨਾਂ ਦਾ ਪੋਲੀਟੀਕਲ ਮਾਈਂਡ ਬਹੁਤ ਗਿਣਤੀ ਵੱਲੋਂ ਘੱਟ ਗਿਣਤੀ ਉੱਤੇ ਇੰਨਾ ਰਸਮਜੀਤ ਸਿੰਘ, ਜੇ ਉਹਨਾਂ ਦਾ ਪੋਲੀਟੀਕਲ ਮਾਈਂਡ ਨਹੀਂ ਹੈਗਾ, ਜਦੋਂ ਉਹ ਹੁਣ ਟਵੀਟ ਕਰਦੇ ਪਏ ਦਰਬਾਰ ਸਾਹਿਬ ਜਾ ਕੇ ਆਏ, ਉਹਦੀਆਂ ਫੋਟੋਆਂ ਪਾਉਣ ਲੱਗ ਪਏ ਆ ਉਹਦੇ ਟਵਿੱਟਰ ਹੈਂਡਲ 'ਤੇ, ਉਹਨਾਂ ਨੂੰ ਕੀ ਲੋੜ ਸੀ ਫਿਰ ਇਹਦਾ ਪੋਲੀਟੀਕਲ, ਜੇ ਉਹਨਾਂ ਨੂੰ ਪਤਾ ਨਾ ਪੋਲੀਟੀਕਲ ਨੁਕਸਾਨ ਹੋ ਗਿਆ, ਹੁਣ ਪੋਲੀਟੀਕਲ ਸੇਵ ਕਰਨਾ ਵੀ ਸ਼ੁਰੂ ਕੀਤਾ ਉਹਨਾਂ ਨੇ ਫਿਰ। ਨਹੀਂ ਮੈਂ ਇਹ ਗੱਲ ਕਹਿੰਦਾ ਨਾ ਕਿ ਇਹੋ ਜਿਹੇ ਬੰਦੇ ਨੂੰ ਇਹੋ ਜਿਹੀ ਪ੍ਰੈਸ ਕਾਨਫਰੰਸਾਂ 'ਚ ਨਹੀਂ ਰੱਖਣਾ ਚਾਹੀਦਾ, ਅਤੇ ਪਾਰਟੀ ਨੂੰ ਸੋਚਣ, ਪਾਰਟੀ ਵਾਲੇ ਸੋਚਣ ਵੀ ਜਿਹੜਾ ਬੰਦੇ ਦਾ ਟੈਕਨੀਕਲ ਨੌਲੇਜ ਹੈਗਾ, ਪੋਲੀਟੀਕਲ ਰੈਪਰਕਸ਼ਨ ਇਹੋ ਜਿਹੇ ਬਿਆਨਾਂ ਦੇ ਕੀ ਹੁੰਦੇ ਆ, ਔਰ ਤੁਸੀਂ ਕੈਜੂਅਲੀ ਉਹਨੂੰ ਤੁਸੀਂ ਬਿਆਨ ਦੇ ਰਹੇ ਆ, ਇਹ ਕੋਈ ਸੈਮੀਨਾਰ ਦੇ ਵਿੱਚ ਡਿਸਕਸ਼ਨ ਥੋੜ੍ਹੀ ਕਰ ਰਹੇ ਹਾਂ, ਇਹ ਇਟਸ ਏ ਪ੍ਰੈਸ ਕਾਨਫਰੰਸ। ਦੂਜੀ ਗੱਲ ਜਿਹੜੀ ਹੈ, ਮੈਨੂੰ ਇਹ ਲੱਗਦਾ ਜਿਹੜੀ ਗੱਲ ਇੱਕ ਮੈਂ ਜ਼ਰੂਰ ਕਹਿਣੀ ਚਾਹੁੰਦਾ ਇੱਥੇ, ਹੁਣ ਕਾਂਗਰਸ ਬੀਜੇਪੀ ਦੇ ਸੀਨੀਅਰ ਲੀਡਰ ਵੀ ਇਸ ਡਿਸਕੋਰਸ ਦੇ ਜਿਸ ਨੀਵੇਂ ਪੱਧਰ 'ਤੇ ਇਹ ਆ ਗਿਆ, ਉਹ ਸ਼ਾਂਤਾ ਕੁਮਾਰ ਨੇ ਬਿਆਨ ਦਿੱਤਾ ਰੱਬ ਦਾ ਵਾਸਤਾ ਇਹਨਾਂ ਨੂੰ ਛੱਡ ਦਿਓ ਇਹੋ ਜਿਹੀਆਂ ਗੱਲਾਂ ਨੂੰ, ਤੁਸੀਂ ਬਾਰ ਬਾਰ ਉਹੋ ਹੀ ਮੁੱਦੇ ਨੈਸ਼ਨਲਿਜ਼ਮ, ਪਾਕਿਸਤਾਨ, ਬਾਲਾਕੋਟ ਜਾਂ ਇੱਕ ਦੂਜੇ ਨੂੰ ਨਿੱਜੀ ਤੌਰ 'ਤੇ ਖਿੱਚਣਾ, ਉਹ ਖਾਸ ਕਰਕੇ ਤੰਗ ਹੋਏ ਜਦੋਂ ਰਾਜੀਵ ਗਾਂਧੀ ਨੂੰ ਬਾਰ ਬਾਰ ਇਹੋ ਜਿਹੇ ਡਿਸਕੋਰਸ 'ਚ ਖਿੱਚਿਆ ਗਿਆ ਸ਼ਾਂਤਾ ਕੁਮਾਰ ਦੇ ਬਿਆਨ। ਹੁਣ ਅੱਜ ਬਿਆਨ ਜਿਹੜਾ ਆਇਆ ਉਹ ਨਰੇਸ਼ ਗੁਜਰਾਲ ਦਾ ਬਿਆਨ ਆਇਆ, ਉਹ ਕਿਹਾ ਬਸ ਕਰੋ, ਇਸ ਪੱਧਰ ਤੇ ਰਾਹੁਲ ਗਾਂਧੀ ਵਰਸਿਸ ਪੀਐਮ ਦੋਵਾਂ ਨੂੰ ਤਾਂ ਸਮਝਣਾ ਚਾਹ ਰਿਹਾ ਪ੍ਰਸਮ ਜੀ ਸੇ, ਮੈਂ ਪਹਿਲਾਂ ਤੁਹਾਨੂੰ ਸਵਾਲ ਕੀਤਾ ਸੀ ਰਾਜੀਵ ਗਾਂਧੀ ਨੂੰ ਲਗਾਤਾਰ ਟਾਰਗੇਟ ਕਰਨਾ ਤੇ ਹੁਣ 84 ਤੇ ਆ ਜਾਣਾ, ਇਹੀ ਤਾਂ ਗੱਲ ਮੈਂ ਕਹਿਣਾ ਕਿ ਜਦ ਨਰੇਸ਼ ਗੁਜਰਾਲ ਜਿਹੜੇ ਕਿ ਉਹਨਾਂ ਦੇ ਆਪਣੇ ਹੀ ਭਾਈਵਾਲ MP ਆ, ਉਹਨਾਂ ਨੇ ਕਹਿਣਾ ਕਿ ਬੰਦ ਕਰੋ ਇਹ ਕੰਮ, ਇਹ ਠੀਕ ਨਹੀਂ ਹੈ, ਲੋਕਾਂ ਦੀਆਂ ਤੁਸੀਂ ਭਾਵਨਾਵਾਂ ਨਾਲ ਖੇਡਦੇ ਆ, ਤੇ ਇਹਦਾ ਮਤਲਬ ਕੀ ਕੱਢਿਆ ਜਾਊਗਾ। ਬੁੱਢਾ ਸਿੰਘ ਰਾਗੀ ਮੈਂ ਆ ਰਿਹਾ ਰਾਜੀਵ ਗਾਂਧੀ ਦੇ ਲਗਾਤਾਰ ਹਮਲੇ ਕਰਨੇ, ਰਾਜੀਵ ਗਾਂਧੀ ਨੂੰ ਅਖੀਰ 'ਤੇ 84 ਨਾਲ ਜੋੜਿਆ ਜਾਣਾ, ਰਾਜੀਵ ਗਾਂਧੀ ਦਾ ਸਿੱਧਾ ਸਿੱਧਾ ਦਖਲ ਰਿਹਾ, ਇਹ ਵਾਰ ਵਾਰ ਸਵਾਲ ਚੁੱਕੇ ਜਾਣੇ ਕਿ ਰਾਜੀਵ ਗਾਂਧੀ ਦੇ ਨਾਂ 'ਤੇ ਪ੍ਰਧਾਨ ਮੰਤਰੀ ਮੋਦੀ ਜਾਂ BJP ਵੋਟਾਂ ਲੈਣਾ ਚਾਹੁੰਦੇ ਆ, ਤੁਹਾਨੂੰ ਲੱਗਦਾ? ਦੇਖੋ ਰਾਜੀਵ ਗਾਂਧੀ ਨੂੰ ਆਪਾਂ ਕਦੇ ਵੀ ਇਸ ਜਿਹੜੇ ਐਕਸੀਡੈਂਟ ਹੋਇਆ ਤੋਂ ਵੱਖ ਕਰਕੇ ਨਹੀਂ ਦੇਖ ਸਕਦੇ, ਬਿਲਕੁਲ ਠੀਕ ਹੈ। ਅਤੇ ਜਿੱਥੋਂ ਤੱਕ ਫੁਲਕਾ ਸਾਹਿਬ ਨੇ ਸਬਮਿਟ ਕੀਤਾ ਵੀ PM ਆਫਿਸ ਜਿਹੜਾ ਸੀਗਾ ਸਾਰਾ ਕੁਛ ਗਵਰਨ ਕਰ, ਇਹਦੇ 'ਚ ਵੀ ਕੋਈ ਦੋ ਰਹਿ ਨਹੀਂ, ਤੁਸੀਂ ਉਸ ਵੇਲੇ ਦਾ ਲਿਟਰੇਚਰ ਚੱਕ ਲਓ, ਹਿਸਟਰੀ ਚੱਕ ਲਓ, ਸਾਰੇ ਹੀ ਇਹ ਚੀਖ ਚੀਖ ਕੇ ਇਹ ਗੱਲ ਕਹਿੰਦੇ ਆ ਵੀ ਜਿਹੜਾ ਕੁਛ ਹੋਇਆ ਉਹਦਾ ਡਾਇਰੈਕਸ਼ਨ ਆਫ ਰਾਜੀਵ ਗਾਂਧੀ ਹੋਇਆ, ਤੁਸੀਂ ਇਹਨੂੰ ਮੈਂ ਨਹੀਂ ਕਹਿੰਦਾ, ਇਹ ਡਾਕੂਮੈਂਟਸ ਕਹਿੰਦੇ ਨੇ, ਚਾਹੇ ਉਹ ਗੁਰਦੁਆਰਾ ਸਾਹਿਬ ਵਿੱਚ ਜਾਣਾ ਜਾਂ ਕਿਵੇਂ ਇੰਸੀਡੈਂਟ ਕਿਹਦੇ ਨਾਲ ਕਿਵੇਂ ਜਾਣਾ, ਉਹ ਸਾਰਾ ਕੁਛ ਹੈਗਾ ਵਾ। ਅਤੇ ਜਿੰਨਾ ਚਿਕਰ ਮੈਂ ਤਾਂ ਫਿਰ ਅਗੇਨ ਉੱਥੇ ਹੀ ਆਉਣਾ, ਜਿੰਨਾ ਚਿਕਰ ਸਾਨੂੰ ਨਿਆਂ ਨਹੀਂ ਮਿਲਦਾ ਉਹਨਾਂ ਚਿਕਰ ਇਹਨੂੰ ਭੁਲਾਇਆ ਨਹੀਂ ਜਾ ਸਕਦਾ। ਅਤੇ ਰੌਲਾ ਇਹ ਆ ਵੀ ਇਹਨਾਂ ਕਲਾਸਾਂ ਨੇ ਨਿਆਂ ਦੇ
ਇਹ ਤੋਂ ਪਹਿਲੇ ਮੈਂ ਆਪ ਜੀ ਦੇ ਸਵਾਲ ਤਾਂ ਆਉਂ, ਮੈਂ ਪ੍ਰੋਫੈਸਰ ਮਨਜੀਤ ਜੀ ਨੂੰ ਬਹੁਤ ਧਿਆਨ ਨਾਲ ਸੁਣ ਰਿਹਾ ਸੀ। ਇਹ ਕਹਿੰਦੇ ਵੀ ਕਿ ਮੈਂ ਉਹਨੂੰ ਪ੍ਰੋਟੈਕਟ ਨਹੀਂ ਕਰ ਰਿਹਾ ਔਰ ਪ੍ਰੋਟੈਕਟ ਵੀ ਕਰ ਰਹੇ ਸੀ। ਇਹ ਕਹਿ ਰਹੇ ਸੀ ਕਿ ਹੁਣ ਜਿਹੜਾ ਬੀਜੇਪੀ ਜਿਹੜਾ ਨਾ ਇਹਨੂੰ ਭਾਵਨਾਤਮਕ ਲਿਆ ਕੇ ਵੋਟ ਲਿਆਉਣਾ ਚਾਹੁੰਦੇ ਆ। ਇਹਦੇ ਵਿੱਚ ਕੋਈ ਗਲਤ ਤਾਂ ਨਹੀਂ ਹੈ? ਨਾ ਨਾ, ਮੈਂ ਇਹਦੇ ਵਿੱਚ ਗਲਤ ਨਹੀਂ ਹੈ, ਪੂਰੀ ਪੂਰੇ ਮੁਲਕ ਦੀ ਸਿਆਸਤ ਸੈਂਟੀਮੈਂਟਸ ਤੇ ਖੜੀ ਹੋਈ ਹੈ, ਪੂਰੀ ਗਲਤ ਹੈ, ਪੂਰੀ ਗਲਤ। ਜਿਹੜੇ ਹੁਣ ਤੁਸੀਂ ਕਹਿੰਦੇ ਸਾਂ ਤੱਕ ਮਾਰ ਨੂੰ ਸਮਝਾਓ, ਇਹਨੂੰ ਸੁਣ ਲਿਓ ਯਾਰ। ਨਹੀਂ ਨਹੀਂ, ਤੁਸੀਂ ਨਰੇਸ਼ ਗੁਜਰਾਲ ਨੂੰ ਕਹੋ, ਆਪਣੇ ਬੰਦੇ ਤੁਹਾਡੇ ਹੁਣ ਇਹ ਕਹਿਣ ਲੱਗੇ ਕਿ ਜੀ ਅਸੀਂ ਪਹਿਲੇ ਮੁੱਦਾ ਉਠਾਇਆ ਕਿ ਵਿਰਾਟ ਯੁੱਧ ਪੋਤ ਦਾ, ਉਹ ਕਹਿੰਦੇ ਜੀ ਇੱਕ ਆਪ ਜੀ ਨੂੰ ਪਤਾ ਹੈ ਕਿ ਜਿਹੜਾ ਕੈਪਟਨ ਸੀ ਉਹ ਹੁਣ ਕਿਹੜੀ ਪੋਲੀਟੀਕਲ ਪਾਰਟੀ ਤੇ ਹੈ? ਨਹੀਂ ਪਤਾ, ਮੈਂ ਦੱਸ ਦੇਣਾ ਚਾਹੇ ਉਹ ਆਪ ਪਾਰਟੀ ਜੁਆਇਨ ਨਹੀਂ ਹੈ, ਬਿਲਕੁਲ ਨਹੀਂ ਹੈ, ਉਹ ਹੁਣ ਨਿਕਾਲ ਦਿੱਤਾ ਉਤੋਂ, ਪਹਿਲੇ ਆਪ ਪਾਰਟੀ ਜੁਆਇਨ ਜਦੋਂ ਆਪ ਪਾਰਟੀ ਮੇ ਥੇ, ਆਪ ਥੇ ਤੋ ਉਸ ਵਕਤ ਆਪ ਪਾਰਟੀ ਦੇ ਨਹੀਂ। ਚਲੋ ਜੇ ਤੁਸੀਂ ਉਸ ਬਿਆਨ ਤੇ ਵੀ ਕਹਿੰਦੇ ਆਪ ਵਿੱਚ ਸੀ ਉਹ, ਤੇ ਫੁਲਕਾ ਸਾਹਿਬ ਵੀ ਆਪ ਵਿੱਚ ਹੈ? ਨਹੀਂ ਨਹੀਂ, ਫੁਲਕਾ ਸਾਹਿਬ ਵੀ ਆਪ ਵਿੱਚ ਹੈਗੇ ਆ ਅੱਜ ਦੀ ਤਰੀਕ ਵਿੱਚ, ਉਹ ਹੈਗੇ ਆ। ਫੁਲਕਾ ਸਾਹਿਬ ਦੇ ਬਿਆਨ ਦੇ ਨਾਲ ਤੁਸੀਂ ਖੜਦੇ ਪਏ ਹੋ, ਉਸ ਬਿਆਨ ਦੇ ਨਾਲ ਤੁਸੀਂ ਖੜਦੇ ਪਏ ਕਿਉਂਕਿ ਆਮ ਆਦਮੀ ਪਾਰਟੀ ਦਾ ਬੰਦਾ ਉਹ, ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ। ਮੈਂ ਫੁਲਕਾ ਸਾਹਿਬ ਜੀ ਦੇ ਬਿਆਨ ਤੇ ਅਸੀਂ ਥੋੜੀ, ਫੁਲਕਾ ਸਾਹਿਬ ਮੈਂ ਤਾਂ ਅੱਜ ਜਿਹੜੀ ਡਿਬੇਟ ਕਰਨ ਵਾਲੇ ਆਇਆ ਉਹ ਸੈਮ ਪੈਟਰਾ ਦੇ ਬਿਆਨ ਤੇ ਹੈ। ਫੁਲਕਾ ਸਾਹਿਬ ਨੇ ਤਾਂ ਜੋ ਸਵਾਲ ਪੁੱਛਿਆ ਜਵਾਬ ਤੋਂ, ਫੁਲਕਾ ਸਾਹਿਬ ਦੀ ਸਟੇਟਮੈਂਟ ਤੋਂ ਬਾਅਦ ਹੀ ਸਭ ਕੁਝ ਆਇਆ, ਫਿਰ ਉਹਨਾਂ ਦਾ ਉਹ ਸਟੇਟਮੈਂਟ ਤੋਂ ਬਾਅਦ ਹੀ ਆਇਆ ਸਨਵਾਰੀਆ ਸਾਹਿਬ, ਉਹ ਤਾਂ ਉਹਨਾਂ ਦਾ ਮਾਮਲਾ ਹੈ ਨਾ, ਇਹ ਤੁਸੀਂ ਨਹੀਂ ਚੱਕਿਆ, ਤੁਸੀਂ ਨਹੀਂ ਚੱਕਿਆ, ਤੁਸੀਂ ਤਾਂ ਲਗਾਤਾਰ ਸਿਆਸਤ ਕਰਦੇ ਪਏ ਸੀ। ਇਹ ਜਿਹੜੀ ਮਨਜੀਤ ਸਾਹਿਬ ਸਿੱਕਾ ਦਾ ਸਿੱਕਾ ਬੈਡਮਿੰਟਨ ਸਿੱਕਾ ਦਾ ਬਿਆਨ ਬੁੱਝ ਗਏ ਕਿ 1985 1986 1987 ਵਿੱਚ ਰਾਜੀਵ ਗਾਂਧੀ ਪੂਰੀ ਫੈਮਿਲੀ ਪੂਰੀ ਸਸੁਰਾਲ ਲੈ ਕੇ ਤੁਸੀਂ ਸਨਵਾਰੇ ਸਾਹਿਬ, ਤੁਸੀਂ ਇਸ ਤਰੀਕੇ ਵੀ ਦੇ ਸਕਦੇ ਹੋ ਕਿ ਫੁਲਕਾ ਸਾਹਿਬ ਸੀਨੀਅਰ ਵਕੀਲ ਹੈ, ਇਸ ਕਰਕੇ ਅਸੀਂ ਉਹਨਾਂ ਦੇ ਬਿਆਨ ਦੇ ਨਾਲ ਖੜਦੇ ਪਏ ਹੈਗੇ ਆ। ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਉਹ ਕੈਪਟਨ ਸਾਹਿਬ ਉਹਨਾਂ ਨੇ ਨੌਕਰੀ ਕੀਤੀ ਹੈ ਤੇ ਉਹਨਾਂ ਦੇ ਬਿਆਨ ਉਹਨਾਂ ਦੇ ਬਿਆਨ ਨੂੰ ਉਸ ਤਰੀਕੇ ਕਿਉਂ ਨਹੀਂ ਦੇਖਦੇ ਤੁਸੀਂ? ਉਦੋਂ ਤੁਸੀਂ ਸਿਆਸਤ ਨਾਲ ਜੋੜਦੇ ਹੋ। ਨਾ ਨਾ, ਸੱਚ ਕਿਤੇ ਮੈਂ ਤਾਂ ਕਹਿਣ ਦੱਸਣਾ ਚਾਹੁੰਦਾ, ਐਡਮਿਰਲ ਸਿੱਕਾ ਨੇ ਵੀ ਕਿਹਾ। ਚਲੋ ਜਿੱਥੇ ਤੁਹਾਨੂੰ ਸੂਟ ਕਰਦਾ ਮੈਂ ਜੋੜ ਦਿੰਦਾ। ਹਾਂ ਟਿੰਗਰ ਸਾਹਿਬ, ਗੱਲ ਇਹ ਹੈ ਕਿ ਮੋਦੀ ਜੀ ਦੀ ਜਿਹੜੇ ਹੁਣ ਇੰਨੀ ਇਲੈਕਸ਼ਨ ਜਿਹੜਾ ਇੰਨਾ ਖਤਮ ਹੋ ਗਿਆ, ਹੁਣ ਤਕਰੀਬਨ 118 ਸੀਟਾਂ ਦੇ ਉੱਤੇ ਚੁਣਾਵ ਬਚ ਗਿਆ ਔਰ ਪੰਜਾਬ ਦੀਆਂ ਸੀਟਾਂ ਹੈਗੀਆਂ ਜ਼ਿਆਦਾ, ਅਤੇ ਅਸਲੀ ਗੱਲ ਇਹ ਹੈ ਕਿ ਜਿਹੜੇ ਵਿਕਾਸ ਦੇ ਮੁੱਦੇ ਗਾਇਬ ਹੋ ਜਾਣ ਔਰ ਵਿਕਾਸ ਦੀ ਕੋਈ ਗੱਲ ਨਾ ਕਰੇ ਔਰ ਵਿਕਾਸ ਵਾਲੇ ਪਾਸੇ ਕੋਈ ਗੱਲ ਹੀ ਨਾ ਇਸ ਚੀਜ਼ ਦੀ ਜਾਵੇ, ਕਿਹੜਾ ਮੁੱਦਾ ਨਵਾਂ ਲਿਆਇਆ ਜਾਵੇ ਔਰ ਕਿਹੜੇ ਸਟੇਟ ਦਾ ਕਿੱਥੇ ਇਲੈਕਸ਼ਨ ਹੈ, 7 ਚਰਨ ਦਾ ਮਤਲਬ ਹੀ ਇਹੀ ਸੀ ਔਰ ਜਿਹੜੇ ਜਿਹੜੇ ਚਰਨ ਦੇ ਉੱਤੇ ਇਲੈਕਸ਼ਨ ਹੋਇਆ ਇਹਨਾਂ ਨੇ ਕੰਮ ਕੋਈ 5 ਸਾਲ ਨਹੀਂ ਕੀਤਾ, ਇਸ ਵਜ੍ਹਾ ਨਾਲ ਇਹਨਾਂ ਨੇ ਸਾਰੇ ਮੁੱਦੇ ਚੱਕੇ ਇਸੀ ਇਲੈਕਸ਼ਨ ਦੇ ਵਿੱਚ ਔਰ ਇਸ ਟਾਈਮ ਹੁਣ ਪੰਜਾਬ ਦੀ ਗੱਲ ਹੈ ਤੇ ਪੰਜਾਬ ਦੇ ਮੁੱਦੇ ਚੱਕੇ ਜਾਣਗੇ। ਤੁਸੀਂ ਕਹਿ ਰਹੇ ਹੋ ਕਿ ਮੁੱਦੇ ਇਹਨਾਂ ਕੋਲੇ ਗਣਾਉਣ ਨੂੰ ਕੁਝ ਨਹੀਂ ਹੈਗਾ, ਤੁਸੀਂ ਫਿਰ ਕਿਉਂ ਇਹੋ ਜਿਹੇ ਬਿਆਨ ਦਿੰਦੇ ਪਏ ਹੋ? ਤੁਸੀਂ ਆਪਦੇ ਲੀਡਰਾਂ ਨੂੰ ਸਮਝਾਓ ਨਾ। ਅਸੀਂ ਤਾਂ ਅਸੀਂ ਦੇਖੋ ਗੱਲ ਇਹ ਹੈ ਕਿ ਜਦੋਂ ਇੱਕ ਆਦਮੀ ਮਾਫੀ ਵੀ ਨਹੀਂ ਮੰਗਦੇ ਪਏ, ਮੇਰੀ ਗੱਲ ਸੁਣੋ ਨਾ, ਮੈਂ ਇੱਕ ਗੱਲ ਕਹਿਣਾ ਚਾਹ ਰਿਹਾ ਕਿ ਜਿਹੜੇ ਬੀਜੇਪੀ ਪਾਰਟੀ ਹੈ, ਬੀਜੇਪੀ ਪਾਰਟੀ ਤਾਂ ਹੁਣ ਰਹੀ ਨਹੀਂ, ਮੋਦੀ ਪਾਰਟੀ ਹੈ। ਮੋਦੀ ਪਾਰਟੀ ਦਾ ਕੰਮ ਇਹ ਹੈ, ਹੁਣ ਜਿਹਨਾਂ ਨੇ ਮੋਦੀ ਦਾ ਚਸ਼ਮਾ ਲਾਇਆ ਹੋਇਆ ਉਹਨਾਂ ਦੀ ਤਾਂ ਗੱਲ ਅਲੱਗ ਹੈ, ਲੇਕਿਨ ਇਹ ਬੀਜੇਪੀ ਪਾਰਟੀ ਖਤਮ ਹੋ ਚੁੱਕੀ, ਮੋਦੀ ਪਾਰਟੀ ਹੈ। ਮੋਦੀ ਪਾਰਟੀ ਦਾ ਕੰਮ ਹੁਣ ਆਹ ਰਹਿ ਗਿਆ ਕਿ ਕੰਮ ਕੋਈ 5 ਸਾਲ ਕੀਤਾ ਨਹੀਂ, ਵਿਕਾਸ ਕੋਈ ਕੀਤਾ ਨਹੀਂ, ਹੁਣ ਆਪਣਾ ਚਸ਼ਮਾ ਜਿਹੜਾ ਉਹੀ ਲਾ ਕੇ ਕਿਸ ਤਰ੍ਹਾਂ ਭਾਵਨਾਤਮਕ ਵੋਟਾਂ ਲਈਆਂ ਜਾਣ, ਸਿਰਫ ਮਾਮਲਾ ਇਹ ਹੈ। 118 ਸੀਟਾਂ ਰਹਿ ਗਈਆਂ, ਪਤਾ ਲੱਗ ਜਾਏਗਾ ਰਿਜ਼ਲਟ 23 ਮਈ ਨੂੰ ਆ ਜਾਣਾ, ਪਤਾ ਲੱਗ ਜੂ ਗੱਲ ਆਈ ਕੰਮ ਕੀ ਕਰਨ ਨੂੰ ਕਿਹਾ ਸੀ ਕੀਤਾ ਕੀ ਹੈ। ਗੱਲ ਆਈ ਆ ਵੀ ਵਿਕਾਸ ਦੇ ਮੁੱਦਿਆਂ ਨੂੰ ਡੀਰੇਲ ਕਰਨ ਦੀ ਗੱਲ ਹੋ ਰਹੀ ਹੈ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਦੋਨੇ ਜਮਾਤਾਂ ਬੈਠੀਆਂ ਨੇ, ਕਿਤੇ ਨਾ ਕਿਤੇ ਇਹਨਾਂ ਦੇ ਚੋਣ ਮੈਨੀਫੈਸਟੋ ਦਾ ਪਾਰਟ ਰਿਹਾ ਵਾ ਇਹ 1984 ਵੀ ਅਸੀਂ ਇਨਸਾਫ ਦਵਾਵਾਂਗੇ। ਅੱਜ ਇਹ ਆਪੋ ਆਪਣੇ ਚੋਣ ਮੈਨੀਫੈਸਟੋ ਦੇਖ ਰਹੇ, ਉਹ ਵੀ ਇੱਕ ਇਸ਼ੂ ਸੀ ਜਿਹੜਾ ਇਹਨਾਂ ਨੇ ਐਡਰੈਸ ਕਿਉਂ ਨਹੀਂ ਕੀਤਾ ਹਜੇ ਤੱਕ, ਤੇ ਅੱਜ ਤੱਕ ਦੀ ਮੈਨੀਫੈਸਟੋ ਡਿਸਕਸ ਕਿਉਂ ਨਹੀਂ ਹੋਇਆ ਇੰਨੀ ਦੇਰ 'ਚ? ਇਹ ਵੀ ਤਾਂ ਦੱਸੋ, 5 ਸਾਲ 'ਚ ਮੈਨੀਫੈਸਟੋ ਡਿਸਕਸ ਕਰਨ ਲਈ ਕਿਆ ਸਰਕਾਰ ਨਹੀਂ ਬਣਦੀ? ਹੁਣ ਮੈਨੀਫੈਸਟੋ ਜਿਹੜਾ ਆਇਆ ਉਹ ਪਿਛਲਾ ਮੈਨੀਫੈਸਟੋ ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। 34 ਸਾਲ ਵਿੱਚ 84 ਸਿੱਖ ਨਸਲਕੁਸ਼ ਦੇ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਦਵਾਈ ਜਾ ਸਕੀ? ਜਿਹੜੇ ਕੁਝ ਕੁ ਦੋਸ਼ੀ ਹੈਗੇ ਆ ਜਿਨ੍ਹਾਂ ਨੂੰ ਜੇਲ੍ਹ ਦੀਆਂ ਸਲਾਖਾਂ ਤੱਕ ਪਹੁੰਚਾਇਆ ਗਿਆ ਹੈਗਾ, ਪਰ ਇਸ ਦੇ ਨਾਲ ਪੀੜਤਾਂ ਨੂੰ ਇਨਸਾਫ ਨਹੀਂ ਮਿਲਿਆ, ਪੀੜਤਾਂ ਦੇ ਜ਼ਖਮ ਅਜੇ ਵੀ ਅੱਲੇ ਆ, ਉਹਨਾਂ 'ਤੇ ਨਮਕ ਛਿੜਕਿਆ ਜਾ ਰਿਹਾ, ਲੂਣ ਭੁੱਕਿਆ ਜਾ ਰਿਹਾ ਹੈਗਾ। ਬ੍ਰੇਕ ਤੋਂ ਵਾਪਸ ਆ ਰਿਹਾ। ਚੋਣਾਂ 'ਚ ਮੁੜ 84 ਕਿਉਂ, ਇਸ ਵਾਲੇ ਕਿਉਂ ਪੁੱਛ ਰਹੇ? ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, 34 ਸਾਲ ਵਿੱਚ 84 ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਵਿੱਚ ਕਿਹੜੀ ਸਿਆਸਤ ਨਾਕਾਮ ਰਹੀ ਹੈ? ਕਸਮਜੀਤ ਸਿੰਘ, ਸਹਿਮਤ ਰੁਦਨ ਨੇ ਗਲਤੀ ਕਰਤੀ, ਸਹਿਮਤ ਰੁਦਨ ਨੇ ਬਿਆਨ ਦਿੱਤਾ, ਉਸ 'ਤੇ ਸਿਆਸਤ ਵੀ ਪਾਕੀ ਆ, ਕਮਸਾਨ ਵੀ ਹੋ ਗਿਆ, ਸਭ ਕੁਝ ਹੋ ਗਿਆ, ਸਾਰੇ ਇੱਕ ਦੂਜੇ ਇਲਜ਼ਾਮ ਲਾਈ ਜਾਂਦੇ। ਸਵਾਲ ਹੈਗਾ ਪ੍ਰਸਮਜੀਤ ਸਿੰਘ, ਸਹਿਮ ਪਤਰੋਦਾ ਦੇ ਹੂਆ ਤੋਂ ਹੂਆ ਦੇ ਬਿਆਨ ਤੋਂ ਬਾਅਦ ਅੱਗੇ ਕੀ ਹੈਗਾ, ਜਾਂ ਸਿਰਫ ਐਂ ਰੋਲਾ ਹੀ ਪੈਂਦਾ ਰਹੂਗਾ?
ਬਿਲਕੁਲ ਰੌਲਾ ਪੈਂਦਾ ਰਹੂਗਾ ਔਰ ਇਹ ਭਾਵੇਂ 100 ਸਾਲ ਤੱਕ ਹੋਰ ਖਿੱਚ ਸਕਦੇ ਆ। ਹਾਲਾਂਕਿ ਮੈਨੂੰ ਲੱਗਦਾ ਨਹੀਂ ਕਿ ਇੱਥੇ ਦੀ ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦੇ ਜਿਹਨਾਂ ਦੇ ਹੱਥਾਂ 'ਚ ਅਸੀਂ ਫੜਾਈ ਆ ਜਿਵੇਂ ਇਹ ਚੱਲ ਰਹੇ ਆ ਔਰ ਉਹ ਇੰਨੀ ਲੰਮੀ ਇਹਦੀ ਉਮਰ ਰਹਿਣ ਦੇਣਗੇ, ਉਹ ਬੜੀ ਮਿਹਨਤ ਕਰਕੇ ਇਸਦੀ ਉਮਰ ਨੂੰ ਜਿਹੜਾ ਕੱਟ ਸ਼ੋਰਟ ਕਰ ਰਹੇ ਆ, ਉਹ ਗੱਲਾਂ ਅਲੱਗ ਕਿਤੇ ਹੋਰ ਡਿਸਕਸ਼ਨ ਕਰ ਲਾਂਗੇ। ਪਰ ਢੀਂਗਰਾ ਸਾਹਿਬ ਨੂੰ ਇਮਾਨਦਾਰੀ ਨਾਲ ਇੱਥੇ ਜਿੰਨੇ ਇਹਨਾਂ ਦੇ ਸਪੀਕਰ ਪੰਜਾਬ ਤੋਂ ਆਉਂਦੇ ਮੰਨ ਕੇ ਜਾਂਦੇ ਆ ਕਿ ਇਹ ਬੜੀ ਸ਼ਰਮਨਾਕ ਟ੍ਰੈਜਡੀ ਸੀਗੀ ਜਿਹਦੇ ਵਿੱਚ ਕਾਂਗਰਸ ਦੇ ਹੱਥ ਇਹ ਬਿਲਕੁਲ ਇਹ ਕਹਿਣਾ ਚਾਹੀਦਾ ਔਰ ਪਰ ਨਾਲ ਇਹ ਵੀ ਮੰਨਣਾ ਚਾਹੀਦਾ ਕਿ ਉੱਥੇ ਜਿਹੜੇ ਉਹਨਾਂ ਦੇ ਕਲਪਰੇਟ ਸੀਗੇ ਉਹਨਾਂ ਨੂੰ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਪ੍ਰੋਟੈਕਟ ਕਰਦੀ ਰਹੀ ਹੈ, ਪ੍ਰੋਟੈਕਟ ਕਰਦੀ ਰਹੀ ਹੈ, ਜਸਟਿਸ ਨਹੀਂ ਮਿਲਦੇ। ਸਾਡੇ ਦੇਸ਼ ਦੀ ਸਵਾਲ ਇਹ ਮੇਰਾ ਇੰਨਾ ਹੀ ਹੈਗਾ, ਨਾ ਨਾ ਗੁਜਰਾਤ ਦੇ ਵਿੱਚ ਬਹੁ ਗਿਣਤੀ ਨੇ ਘੱਟ ਗਿਣਤੀ ਨੂੰ ਕੋਈ ਇਨਸਾਫ ਦਿੱਤਾ, ਉਹਨਾਂ ਦੇ ਹੱਥ ਵੀ ਖੂਨ ਨਾਲ ਰੰਗੇ ਆ, ਔਰ ਨਾ ਕਾਂਗਰਸ ਨੇ ਇਸ ਟ੍ਰੈਜਡੀ ਦੇ ਉੱਤੇ, ਸਿੱਖ ਟ੍ਰੈਜਡੀ 84 ਵਾਲੀ ਦੇ ਉੱਤੇ ਇਨਸਾਫ ਦਿੱਤਾ। ਅੱਜ ਵੀ ਇਹ ਜ਼ਖਮ ਉਸੇ ਤਰ੍ਹਾਂ ਹੀ ਰਹਿਣਗੇ ਜਦ ਤੱਕ ਕੋਈ ਵੀ ਸਰਕਾਰਾਂ, ਕੋਈ ਵੀ ਸਰਕਾਰ ਸੈਂਟਰ 'ਚ ਆਵੇ, ਉਹਨਾਂ ਨੂੰ ਇਸ ਨੂੰ ਐਡਰੈਸ ਕਰਨਾ ਪਊਗਾ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਸਿਰਫ ਇਹਨੂੰ ਚੋਣ ਮੁੱਦਾ ਹੀ ਬਣਾਉਣਾ ਜਾਂ ਇਹਦੇ 'ਤੇ ਐਕਚੁਅਲੀ ਕੁਛ ਕਰਨਾ? ਮੈਨੂੰ ਕੁਛ ਦਿਖਦਾ ਨਹੀਂ ਹੈ ਸਵਾਏ ਇਸ ਨੂੰ ਲੋਕਾਂ ਨੂੰ ਭਾਵਕ ਕਰਕੇ ਉਹਦੇ ਤੋਂ ਵੋਟਾਂ ਬਟੋਰਨ ਤੋਂ, ਕੁਛ ਨਹੀਂ ਹੋ ਰਿਹਾ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਹੋਰ ਵੀ 15-20-25 ਸਾਲ ਇਹ ਇੰਝ ਹੀ ਚੱਲਦਾ ਰਹੂ। ਗੁਰਦਾਸ ਸਿੰਘ ਕੀ ਮਾਫ਼ ਕਰਨਾ, ਮੈਨੂੰ ਇਹ ਸਵਾਲ ਵਾਰ ਵਾਰ ਲੈ ਕੇ ਆਉਣਾ ਪੈ ਰਿਹਾ। ਦਿੱਲੀ ਅਤੇ ਪੰਜਾਬ ਦੇ ਵਿੱਚ ਚੋਣਾਂ ਹੋਣਗੀਆਂ, ਲੋਕ ਸਭਾ ਚੋਣਾਂ ਦੇ ਆਖਰੀ ਗੇਟ ਚੱਲ ਰਹੇ ਹੈਗੇ ਆ, ਹਰਿਆਣਾ ਦਾ ਹਿੱਸਾ ਵੀ ਆ, ਹੁਣ ਚਿੱਲੜ ਵੀ ਤੁਹਾਨੂੰ ਪਤਾ ਹੈਗਾ, ਉੱਥੇ ਉਹਨਾਂ ਇਲਾਕਿਆਂ 'ਚ ਵੀ ਚੋਣਾਂ ਹੋਣੀਆਂ। ਸਵਾਲ ਇਹ ਹੈਗਾ ਇਹਨਾਂ ਚੋਣਾਂ 'ਤੇ ਅਸਰ ਪਊਗਾ ਹੁਣ 84 'ਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਹੈ? ਨੋ ਡਾਊਟ, ਦੇਖੋ ਅਸਰ ਤਾਂ ਪੈਣਾ ਹੀ ਪੈਣਾ ਵਾ ਜਿੰਨਾ ਚਿਕਰ ਉਸ਼ਨ ਪਾ, ਪਰ ਡਿਸਪਾਈਟ ਦ ਫੈਕਟ ਵੀ ਕੁਛ ਵੀ ਸੀਟਾਂ ਇੱਧਰ ਉੱਧਰ ਹੁੰਦੀਆਂ ਡਜ਼ਨਟ ਮੈਟਰ, ਪਰ ਇਹਨਾਂ ਨੂੰ ਸੈਂਸਿਟਿਵ ਹੋਣਾ ਚਾਹੀਦਾ ਸਰਕਾਰ। ਬੁੱਢਾ ਸਿੰਘ ਬਰਾਗੀ, ਅਖੀਰ 'ਤੇ ਅਨੈਲਿਸਿਸ ਇਹ ਕੀਤਾ ਜਾਊਗਾ, ਜਦੋਂ ਨਤੀਜੇ ਆਉਣਗੇ ਉਦੋਂ ਕਿਹਾ ਜਾਊਗਾ ਕਿ 84 'ਤੇ ਇਹੋ ਜਿਹੀ ਬਿਆਨਬਾਜ਼ੀ ਹੋਈ ਸੀ, ਉਹਦੇ ਨਾਲ ਇਸ ਪਾਰਟੀ ਨੂੰ ਨੁਕਸਾਨ ਹੋਇਆ, ਇਸ ਪਾਰਟੀ ਨੂੰ ਫਾਇਦਾ ਹੋਇਆ? ਮੈਂ ਤਾਂ ਜਸਟਿਸ ਦੀ ਗੱਲ ਕਰਦਾ, ਇਹਨਾਂ ਦੋਵਾਂ ਨੇ ਨਹੀਂ ਦਿੱਤਾ ਜਸਟਿਸ ਦੀ, ਇਹਨਾਂ ਨੇ ਗੱਲ ਹੀ ਨਹੀਂ ਕਰਨੀ। ਬੁੱਢਾ ਸਿੰਘ ਬਰਾਗੀ, ਜਸਟਿਸ ਦੀ ਇਹਨਾਂ ਨੇ ਗੱਲ ਹੀ ਨਹੀਂ ਕਰਨੀ। ਲੋਕੀ ਸਮਝਦੇ ਨੇ ਕੇਪੀ ਸਿੰਘ ਜੀ, ਅਵੇਕਨਿੰਗ ਹੈ, ਅਵੇਅਰਨੈਸ ਹੈ, ਲੋਕੀ ਸਮਝਦੇ ਨੇ ਵੀ ਇਹ ਇਸ਼ੂ ਤੇ ਸਿਆਸਤ ਹੋ ਰਹੀ ਹੈ, ਜਸਟਿਸ ਸਾਨੂੰ ਇਹਨਾਂ ਦੋਵਾਂ ਨੇ ਨਹੀਂ ਦਿੱਤਾ, ਇਹ ਲੋਕਾਂ ਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਵਾ। ਮੇਜਰ ਏਪੀ ਸਨਵਾਰੀਆ, ਤੁਸੀਂ ਤਾਂ ਵਾਅਦਾ ਕੀਤਾ ਸੀਗਾ ਕੌਮ ਦੇ ਨਾਲ, ਜਿਵੇਂ ਬੁੱਢਾ ਸਿੰਘ ਬਰਾਗੀ ਨੇ ਕਿਹਾ ਤੁਸੀਂ ਮੈਨੀਫੈਸਟੋ ਵਿੱਚ ਸ਼ਾਮਲ ਕੀਤਾ ਸੀਗਾ, ਤੁਸੀਂ ਹੁਣ ਤੁਸੀਂ ਕੀ ਕੀਤਾ ਇਹਦੇ ਵਿੱਚ? ਅਸੀਂ ਦੇਖੀਏ ਹੁਣ, ਤੁਸੀਂ ਆਪ ਜੀ ਤੇ ਡਿਬੇਟ ਕਰਾ ਚੁੱਕੇ ਨੇ, ਇੱਕ ਨੂੰ ਫਾਂਸੀ ਲੱਗੀ, ਦੋਨੋਂ ਲਾਈਫ ਮੈਂਬਰ ਜਿੱਦਾਂ ਤੁਹਾਡੇ ਕਹਿਣ ਤੇ ਲੱਗੀ, ਦੇਖੋ ਇਹ ਪ੍ਰੋਸੈਸ, ਇਹ ਦੇਖੋ ਤੁਸੀਂ ਕੀ ਗੱਲ ਕਰ, ਅਸੀਂ ਫਾਂਸੀ ਲਗਾ ਸਕਦੇ ਕਿਸੇ ਨੂੰ? ਜੇ ਅਸੀਂ ਫਾਂਸੀ ਲਗਾ ਦੇ ਤੇ ਫਿਰ ਫਾਂਸੀ ਦਾ ਕ੍ਰੈਡਿਟ ਕੋ ਲੈਣੇ ਹੋ, ਜਿਹੜਾ ਉਹ ਜੇ ਉਹਨੇ ਜਿਹੜੇ ਇਨਪੁਟ ਕੋਰਟ ਦੇ ਲੈ ਕੇ ਜਾਂਦੇ ਨੇ ਸਾਰਾ, ਮੈਂ ਤਾਂ ਤਾਜ਼ਾ ਮਾਮਲਾ ਤੁਹਾਨੂੰ ਦਿਖਾ ਰਿਹਾ, ਤੁਹਾਨੂੰ ਲੋਕਪੁਰੀ ਦਾ ਮੈਂ ਤਾਜ਼ਾ ਮਾਮਲਾ ਤੁਹਾਨੂੰ ਦਿਖਾ ਰਿਹਾ, ਮੰਨ ਰਿਹਾ ਕਿ ਜਦੋਂ ਤਈ ਆਖਰੀ ਕਲਪਰਿਟ ਨੂੰ ਉੱਥੇ ਨਹੀਂ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ, ਅਸੀਂ ਚੁੱਪ ਨਹੀਂ ਬੈਠਾਂਗੇ। ਪਰ ਇਹ ਜਿਹੜਾ ਅੱਜ ਦਾ ਮੁੱਦਾ ਤੁਸੀਂ ਜੋ ਚੁੱਕਿਆ ਸੀ, ਬੜਾ ਇੰਪੋਰਟੈਂਟ ਮੁੱਦਾ ਨੇ, ਜਿਹਨੂੰ ਮੇਰੇ ਢੀਂਗਰਾ ਸਾਹਿਬ ਨੇ ਕਿਹਾ, ਛੋਟੀ ਜਿਹੀ ਗੱਲ ਕਹੀ ਹੈ, ਬਟ ਮੈਂ ਕਹਿਣਾ ਚਾਹੁੰਦਾ ਕਿ ਹੁਣ ਪੈਟਰੋਡਾ ਸਾਹਿਬ ਨੇ ਇੱਥੇ, ਖਾਲੀ ਪੈਟਰੋਡਾ ਨਹੀਂ, ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਨੇ ਵੀ ਇੱਥੇ ਮਾਫ਼ੀ ਮੰਗਣੀ ਚਾਹੀਦੀ, ਕਰੋੜੋਂ ਸਿੱਖਾਂ ਦੇ ਜਿਹੜੇ ਭਾਵਨਾ 'ਤੇ ਇੱਥੇ ਕੁਠਾਰਾਘਾਤ ਕੀਤਾ ਨੇ, ਪੁੱਛੋ ਜਿਹਨਾਂ ਦੇ ਮਰੇ ਨੇ, ਜਿਹੜੀ ਵਿਧਵਾ ਹੋਈ ਨੇ ਉਹਨੂੰ ਪੁੱਛ, ਇਹ ਤਾਂ ਹੋਇਆ, ਦੋਨਾਂ ਪਾਰਟੀਆਂ ਸਵਾਲ ਕਰ ਲਾ, ਭਾਰਤੀ ਭਾਰਤੀ ਜਨਤਾ ਪਾਰਟੀ ਗੋਦਰਾ ਕਾਂਡ ਤੇ ਮਾਫ਼ੀ ਮੰਗਣੀ ਮਾਫ਼ੀ ਮੰਗਣਾ ਚਾਹੁੰਦੀ ਹੈ? ਫਾਈਨਲਿਟੀ ਤੇ ਪਹੁੰਚ ਗਿਆ, ਸੁਨਵਾਰੀਆ ਸਾਹਿਬ, ਸੁਨਵਾਰੀ ਇੱਕ ਮਿੰਟ ਮੈਨੂੰ ਪਲੀਜ਼ ਮੇਰਾ ਸਵਾਲ ਸੁਣ ਲਓ। ਸੁਨਵਾਰੀਆ ਸਾਹਿਬ, ਕਈ ਕੇਸ ਇਸ ਵਿੱਚ ਵੀ ਫਾਈਨਲ ਸਟੇਜ ਤੇ ਪਹੁੰਚ ਚੁੱਕੇ ਹੈ, 84 ਵਿੱਚ ਵੀ ਬਹੁਤੇ ਮਾਮਲੇ 'ਚ FIR ਦਰਜ ਨਹੀਂ ਹੋਈ ਸੀ, ਰੀਓਪਨ ਵੀ ਕੇਸ ਹੋ ਰਿਹਾ। ਮੈਂ ਉਹਨਾਂ ਦੀ ਗਿਣਤੀ ਨਹੀਂ ਤੁਹਾਨੂੰ ਜਿਤਾਉਣਾ ਚਾਹੁੰਦਾ ਗਾ, ਮੇਰਾ ਸਵਾਲ ਬੜਾ ਸਿੰਪਲ ਹੈਗਾ ਸੁਨਵਾਰੀਆ ਸਾਹਿਬ, ਭਾਰਤੀ ਜਨਤਾ ਪਾਰਟੀ ਕੀ ਇਹ ਗੋਦਰਾ ਕਾਂਡ ਤੇ ਮਾਫ਼ੀ ਮੰਗਣਾ ਚਾਹੁੰਦੀ ਹੈ ਜਾਂ ਨਹੀਂ? ਦੇਖੀਏ, ਮਾਫ਼ੀ ਤਾਂ ਜਦੋਂ ਸਾਨੂੰ ਜਿੱਦਾਂ ਦਾ ਆਜ ਦਾ ਸਟੇਟ, ਮਾਫ਼ੀ ਤਾਂ ਮੰਗੋਗੇ ਜੇ ਦੋਸ਼ੀ ਸਾਬਤ ਹੋਵੋਗੇ ਤਾਂ ਸਾਡੇ, ਹਾਂ ਤਾਂ ਸਾਡੇ, ਅੱਛਾ ਠੀਕ, ਸਾਡੇ ਲੀਡਰ ਦਾ ਹੁਣ ਤਾਂ ਰਾਜੀਵ ਗਾਂਧੀ ਦਾ ਤੁਸੀਂ ਦਿਖਾ ਚੁੱਕੇ ਹੋਣੇ ਕਿ ਜਿਹੜੇ ਬੜਾ ਪੇੜ ਗਿਰਦਾ ਹੈ ਔਰ
ਉੱਥੇ ਕੇਪੀ ਜੀ ਵੋਟਰ ਲਿਸਟ ਨਿਕਲਵਾਈ ਗਈ, ਸਕੂਲ ਦੇ ਕਾਰਡ ਨਿਕਲਵਾਏ ਗਏ, ਰਾਸ਼ਨ ਕਾਰਡ ਨਿਕਲਵਾਏ ਗਏ, ਜੋ ਜੋ ਗੋਦਰਾ ਦੇ ਵਿੱਚ ਹੋਇਆ ਘਰ ਤੇ ਆਈਪੀਐਸ ਨੂੰ ਤੱਕ ਨੂੰ ਅੰਦਰ ਲੈਣ ਦਾ ਕੰਮ ਕੀਤਾ ਤੁਸੀਂ, ਜਿੰਨੇ ਟ੍ਰੇਨਾਂ ਚੱਲੀਆਂ ਕਿੰਨੀਆਂ ਉਹ ਕੀਤੀਆਂ, ਮੁਸਲਿਮ ਔਰ ਹਿੰਦੂ ਦੀ ਆਪਸ ਦੇ ਵਿੱਚ ਜਾਤੀਵਾਦੀਆਂ ਦੰਗੇ ਕਰਵਾਏ, ਉਹ ਸਾਰਾ ਬੀਜੇਪੀ ਦਾ ਕੰਮ ਹੈ, ਇਸ ਦੇ ਉੱਤੇ ਪੂਰੀ ਜਾਂਚ ਹਲੇ ਤੱਕ ਨਹੀਂ ਹੋਈ ਔਰ ਮਾਫੀ ਤੁਹਾਨੂੰ ਮੰਗਣੀ ਚਾਹੀਦੀ ਹੈ। ਐਸੇ ਕੇਪੀ ਜੀ ਐਸੇ ਘੱਟ ਗਿਣਤੀਆਂ ਬਹੁ ਗਿਣਤੀਆਂ ਦੀ ਲੜਾਈ ਨੇ ਦੇਸ਼ ਨੂੰ ਪਹਿਲਾਂ ਵੰਡਿਆ ਸੀ ਔਰ ਉਹ ਅੱਗ ਝੁਲਕਦੀ ਸੁਲਗਦੀ ਜਿਹੜੀਆਂ ਰਾਊਂਡ ਟੇਬਲ ਕਾਨਫਰੰਸਾਂ 'ਚ ਜਦੋਂ ਸੂਤਰ ਨਹੀਂ ਬੈਠੀ ਤਾਂ 15 ਸਾਲਾਂ ਦੇ ਵਿੱਚ ਦੇਸ਼ ਕੱਟਿਆ ਵੰਡਿਆ ਅਤੇ ਟੁੱਟ ਗਿਆ ਸੀਗਾ। ਮੈਨੂੰ ਲੱਗਦਾ ਕਿ ਘੱਟੋ ਘੱਟ ਜਿਹੜੇ ਇੰਨੇ ਆਪਣੇ ਆਪ ਨੂੰ ਦੇਸ਼ ਭਗਤ ਸਾਰੇ ਮੰਨਦੇ, ਕਾਂਗਰਸ ਕਹਿੰਦੀ ਮੈਂ ਵੱਡੀ ਦੇਸ਼ ਭਗਤ ਹਾਂ, ਮੈਂ ਆਜ਼ਾਦੀ ਜਿਵੇਂ ਹੁਣੇ ਕਹਿ ਕੇ ਹਟਿਆ, ਅਤੇ ਜੇ ਬੀਜੇਪੀ ਕਹਿੰਦੀ ਉਹ ਤਾਂ ਕਹਿੰਦੇ ਮੈਂ ਸਾਰਾ ਦੇਸ਼ ਨੂੰ ਜੇਬ 'ਚ ਹੀ ਅਸੀਂ ਪਾਇਆ, ਜਾਣੀ ਚੁੱਕਿਆ ਹੀ ਸਿਰ 'ਤੇ ਅਸੀਂ, ਜੇ ਇੰਨਾ ਸਤਿਕਾਰ ਆ ਸਾਡਾ ਇਕੱਲੇ ਇਕੱਲੇ ਦਾ, ਮਤਲਬ ਮੋਦੀ ਦੀ ਜਿੱਤ ਸਾਰੇ ਦੇਸ਼ ਦੀ ਜਿੱਤ ਆ, ਇਹ ਨਾਰਾ ਇਹਨਾਂ ਦਾ, ਮਤਲਬ ਜੇ ਮੋਦੀ ਹਾਰ ਗਏ ਤਾਂ ਸਾਰਾ ਦੇਸ਼ ਹੀ ਹਾਰ ਜੂਗਾ, ਜਿਵੇਂ ਦੇਸ਼ ਇਕੱਲਾ ਮੋਦੀ ਦੇ ਨਾਲ ਹੀ ਹੈ ਸਾਰਾ ਦੇਸ਼, ਇਹ ਨਾਰੇ, ਮਤਲਬ ਇਹ ਦੇਖੋ ਇੱਕ ਮਿੰਟ ਇਹ ਮੇਰੀ ਗੱਲ ਸੁਣੋ, ਇਹ ਬਣਾ ਰੱਖਿਆ ਤੁਸੀਂ, ਇੰਨੀ ਬਣਾ ਰੱਖਿਆ ਤੁਸੀਂ, ਸਾਡੇ ਤੇ ਮੋਦੀ ਦਾ ਚਸ਼ਮਾ ਚੜਿਆ ਹੋਇਆ ਸਾਰੇ ਸਾਰੇ, ਇੰਨੀ ਅਥਾਰੀਟੇਰੀਅਨ ਸਟੇਟਮੈਂਟਸ ਹੈਗੀਆਂ, ਇੰਨਾ ਦੇਸ਼ ਦੇ ਵਿੱਚ ਏਕਾ ਅਧਿਕਾਰਵਾਦ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਮੈਨੂੰ ਲੱਗਦਾ ਕਿ ਜਿਹੜੀ ਘੱਟ ਗਿਣਤੀ ਬਹੁ ਗਿਣਤੀ ਵਰਸਿਸ ਅੱਗ ਨੂੰ ਬਾਲ ਕੇ ਲਗਾਤਾਰ 84 ਤੇ ਵੀ ਹੁਣ ਧਰੁਵੀਕਰਨ ਕੀਤਾ ਜਾ ਰਿਹਾ, ਬਿਲਕੁਲ ਕੀਤਾ ਜਾ ਰਿਹਾ, ਕੀਤਾ ਹੀ ਹੈ, ਹੁਣ ਤੱਕ ਹੋ ਕੀ ਰਿਹਾ ਅਤੇ ਹੁਣ ਵੀ ਜਿਹੜਾ ਸਾਰੀ ਜਗ੍ਹਾ ਕੀਤਾ ਜਾ ਰਿਹਾ, ਗੁਜਰਾਤ 'ਚ ਵੀ ਉਹ ਕੀਤਾ ਸੀ, ਇਹ ਧਰੁਵੀਕਰਨ ਨੂੰ ਬੰਦ ਕਰ ਦਿਓ, ਨਹੀਂ ਤਾਂ ਮੈਂ ਤੁਹਾਨੂੰ ਔਨ ਟੀਵੀ ਜਿਹੜਾ ਹੈ ਕੈਮਰੇ 'ਤੇ ਕਹਿ ਰਿਹਾ ਕਿ ਇਹ ਦੇਸ਼ ਇਕੱਠਾ ਰੱਖਣਾ ਮੁਸ਼ਕਲ ਹੋ ਜੂ ਜੇ ਜੋ ਹਾਲਤ ਅਸੀਂ ਅੱਜ ਬਣਾ ਦਿੱਤੇ ਆ, ਜਿਹੜੇ ਇਮਾਨਦਾਰ ਅਕਾਲੀ ਔਰ ਬੀਜੇਪੀ ਵਾਲੇ ਹੈਗੇ ਆ, ਕੁਛ ਤਾਂ ਬਾਹਰ ਕਰਤੇ ਆ, ਕੁਛ ਇਹਨਾਂ ਨੂੰ ਅਰਦਾਸਾਂ ਕਰ ਰਹੇ ਇਹਨਾਂ ਲੀਡਰਾਂ ਨੂੰ ਕਿ ਮੂੰਹ ਬੰਦ ਕਰੋ, ਬਸ ਕਰੋ, ਬਹੁਤ ਹੋ ਗਿਆ, ਉਹ ਤੰਗ ਹੋ ਗਿਆ, ਉਹ ਬਗਾਵਤ ਕਰ ਰਹੇ ਆ, ਇਸ ਕਰਕੇ ਅਸੀਂ ਸਾਰੇ ਰਲ ਕੇ ਜਿਹੜੇ ਸੱਚੇ ਦਰੇ ਦੇਸ਼ ਪ੍ਰੇਮੀ ਆ ਉਹ ਸੋਚੋਗੇ ਦੇਸ਼ ਨੂੰ ਕਿਵੇਂ ਇਕੱਠਾ ਰੱਖਣਾ, ਸਾਰੇ ਲੋਕਾਂ ਨੂੰ ਇਕੱਠਾ ਕਿਵੇਂ ਰੱਖਣਾ, ਪਰ ਜਿਸ ਤਰੀਕੇ ਨਾਲ ਅੱਗ ਲਾਈ ਜਾ ਰਹੀ ਹੈ ਮੈਨੂੰ ਬਹੁਤ ਘੱਟ ਉਮੀਦ ਲੱਗਦੀ ਹੈ ਕਿ ਜੇ ਨਾ ਰੋਕਿਆ ਅਸੀਂ ਰਲ ਕੇ ਤਾਂ ਇਹ ਦੇਸ਼ ਇਕੱਠਾ ਰੱਖਣਾ ਮੁਸ਼ਕਲ ਹੋ। ਚਲੋ ਬਹੁਤ ਧੰਨਵਾਦ ਪ੍ਰਸਮਨਜੀਤ ਸਿੰਘ ਤੁਹਾਡਾ, ਕੇਵਲ ਸਿੰਘ ਦਾ ਤੁਹਾਡਾ, ਸੁਨਵਾਰੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਬੂਟਾ ਸਿੰਘ ਬਰਾਕੀ ਤੁਹਾਡਾ ਬਹੁਤ ਧੰਨਵਾਦ। ਚੋਣਾਂ 'ਚ ਮੁੜ 84 ਕਿਉਂ ਅਸੀਂ ਸਵਾਲ ਇਹ ਪੁੱਛਿਆ ਸੀਗਾ ਅਤੇ ਸਵਾਲ ਇਸ ਸਵਾਲ ਦੇ ਨਾਲ ਜਵਾਬ ਇਹ ਵੀ ਮਿਲਿਆ ਕਿ ਇਹ ਜਿਹੜੀ ਵੱਡੀ ਸਿਆਸਤ ਹੈਗੀ ਆ, ਰਵਾਇਤੀ ਸਿਆਸਤ ਹੈਗੀ ਆ, ਇਹਨਾਂ ਨੇ ਇਨਸਾਫ ਅਜੇ ਤੱਕ ਨਹੀਂ ਦਵਾਇਆ ਗਾ। ਇਨਸਾਫ ਦੇ ਲਈ ਸਾਨੂੰ ਉਡੀਕ ਕਰਨੀ ਪਵੇਗੀ, ਚੋਣਾਂ ਵਿੱਚ 84 ਪਹਿਲੀ ਵਾਰ ਨਹੀਂ ਆਈ, ਇਸ ਤੋਂ ਪਹਿਲਾਂ ਵੀ ਆਉਂਦੀ ਰਹੀ ਹੈ ਅਤੇ ਅੱਗੇ ਵੀ ਆਉਂਦੀ ਰਹੇਗੀ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ। ਪਰ ਸਵਾਲ ਇਹ ਹੈਗਾ ਇਹ ਤੁਸੀਂ ਇਹਨਾਂ ਸਿਆਸੀ ਪਾਰਟੀਆਂ ਦੀ ਨਬਜ਼ ਸਮਝੋ, ਇਹ ਵੋਟਾਂ ਦੇ ਥਰੂ ਵੀ ਕਰਨ ਲਈ ਸਭ ਕੁਛ ਤਾਂ ਨਹੀਂ ਕਰ ਰਹੇ, ਜੇ ਇਨਸਾਫ ਲਈ ਕਰ ਰਿਹਾ ਤਾਂ ਇਹਨਾਂ ਨੂੰ ਰੱਜ ਕੇ ਵੋਟਾਂ ਪਾਈਓ, ਜੇ ਇਨਸਾਫ ਲਈ ਨਹੀਂ ਕਰ ਰਹੇ, ਜੇ ਸਿਰਫ ਸਿਆਸਤ ਕਰ ਰਿਹਾ, ਇਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਤੁਸੀਂ ਆਪਦੇ ਕਾਰਜਕਾਲ ਵਿੱਚ ਕੀਤਾ ਕੀ ਹੈਗਾ। ਬਹੁਤ ਧੰਨਵਾਦ।